जस पंजाबी देख रहे सारे दर्शकों का जी आया नूं, मैं हाँ तुहाडे नाल हरकीरत सिंह अलूवालिया। नॉर्थ अमेरिका दे विच वसदे सारे व्यूअर्स नूं मेरी तरफों प्यार भरी सत श्री अकाल। दोस्तों रोजाना की तरह अज भी तुहाडी खिदमत दे विच असीं लै के हाजिर हाँ। अज दा मुद्दा इस मंच दे उत्ते साडी कोशिश हुंदी है कि उन्हां भग दे मसलियां नूं असीं सामने लैके आईए, उन्हां भग दे मसलियां दे उत्ते असीं गलबात करिए, विचार वटांदरा करिए। हाल फिलहाल दे विच असी वीकेंड दे उत्ते फ्राइडे नूं मुद्दा कीता सीगा भारत पाक दे रिश्तियां नूं लैके, जिथे असी पैनलिस्ट जिहड़े साडे नाल जिन्हां ने शमूलियत कीती सी उन्हां ने अपने विचार रखे सीगे। ते मैं एक अपडेट जरूर अपने दर्शकों नूं देना चाहुंदा कि मैनूं काफ़ी सारी मेल्स उस प्रोग्राम तो बाद आईयां और वक् वक् जिहड़े विचार उस मेल दे उत्ते लिखे गए असी उन्हां सारे मेल्स नूं वैलकम करते हैं। काफ़ी सारे कॉल सानूं आईयां, उन्हां दा भी असीं वैलकम करते हैं। जिन्हां दी असीं कॉल्स नहीं चक पाए उन्हां दे लई असीं माफ़ी जरूर मांगते हैं। तो हुण जिहड़ा भग दा मसला हाल फिलहाल दे विच भारत पाक दे दरम्यान बनिया होया वो तुहाडे सामने हैगा, तो मीडिया का की कुछ रोल रहा वो भी खबरां सारी निकल के सामने आईयां। तो जिहड़ा हुण पीस ग्लोबल अवार्ड भी पाक दे प्रधानमंत्री नूं दित्ता गया इमरान खान नूं, उन्हां नूं लैके भी हुण कॉन्ट्रोवर्सी जिहड़ी वो भी नवीं सुरखियां दे विच जुड़नी शुरू हो गई है। लेकिन हुण रिश्तियां दी जेकर गल करिए तो रिश्ते किवें सुधरनगे, तां जिम्मेदारी मीडिया दी जरूर बनती है। तो उन्हां रिश्तियां नूं होर वधिया करन दे लई भी सोचण दी लोड़ हैगी है, और अगे किहड़ी किहड़ी कारवाई कश्मीर नूं लैके होनी चाहीदी है उहनूं भी लैके डिप्लोमैट रिलेशनशिप दी जरूरत हैगी है। लेकिन जिहड़ी भी जानकारी पल पल दी सानूं मिलदी रहेगी असीं तुहानूं जरूर देंदे भी रहांगे। लेकिन अज जिहड़ा विशा असीं इस मंच दे उत्ते लैके आए हां उह भारत पाकिस्तान नूं नहीं लैके बल्कि पंजाब दी पॉलिटिक्स नूं लैके आए, उहदे उत्ते भी साडी नज़र जिहड़ी है उह जरूर जानी चाहीदी है, क्योंकि उह मसला भी साडे लई बेहद खास हैगा। क्योंकि जद जड़ां साडी पंजाब तों जुड़दियां तां सानूं उहनां दे उत्ते भी नज़र बनाउणी जरूरी होंदी है, लाजमी बन जाती है कि उत्थे की कुछ चल रहा। क्योंकि पिछले दो वीक जड़े ने वह भारत पाक दे कोल्ड वॉर नू लैके उन्हां दी जुबानी जंग नू लैके वह मुद्दे जड़े सी कि ना कितने बह गए, लेकिन नहीं असी इस मंच दे उत्ते उन्हां मुद्दियां नू नहीं बैठन देवांगे, भावें अगे भी सानू मुद्दा चकना पए असी जरूर चकांगे। हुण जेकर असी पंजाब दी सियासत दी गल कर लईए तां नवी अपडेट्स ते नवे अपडेट सानू सुनन नू मिले कि कुछ वापर रहे। पहले मैं थोड़ा जा चाना तुहानू पा देना। हाल फिलहाल दे विच आई जी उमरा नंगल नू गिरफ्तार किया गया सीगा SIT वालों बेदबी मामलों नू लैके। कैप्टन अमरिंदर सिंह दी सरकार नू वख-वख विरोधी धिरां ने घेरिया सीगा, भावें उह आम आदमी पार्टी होए। श्रोमणी अकाली दल दे उत्ते इल्ज़ाम कांग्रेस दे कई हिमायतियां ने, आम आदमी पार्टी दे कई हिमायतियां ने, और पंजाब दे हक दी गल करन वाले हिमायतियां ने चक्की सी कि भावें वह पंजाब दे विच वसदे होन भावें वह अमेरिका दे उत्ते वसदे होन। श्रोमणी अकाली दल, पहले तो मैं उन्हां सारे दर्शकों नूं यह जरूर कह देना चाहना कि जस ब्रॉडकास्टिंग किसी भी पार्टी की निखेधी नहीं करता और किसी भी पार्टी की हिमायत नहीं करता। असी तुहाडे सामने फैक्ट्स रखते हैं, तुहाडे सामने प्रतिक्रम रखते हैं, और तुसी इस मंच के उत्ते फैसला करते हो। जस ब्रॉडकास्टिंग की हमेशा मुहिम रही है और आने वाले समय से भी मुहिम रहेगी कि निरपक्ष गल नॉन बायस तरीके नाल तुहाडे सामने की जा सके, और फैसला तुसी खुद आप करो कि आखिरकार इस मसले दे उत्ते की करना चाहिए और की बनता। फिरोजपुर तो मैंबर ऑफ पार्लियामेंट चुने गए सीगे जो कि 2 साल पहला भी सुरखियां दे विच बने रहे। उन्होंने उन्होंने पुत हुण फाजिलका तो MLA भी हैं जो कि हुण हाल फिलहाल दे विच घट उम्र दे MP भी बन के सामने आए हैं, जिन्हां दी एक सोशल मीडिया के उत्ते वीडियो भी वायरल हुई सी जिथे वो थानेदार नूं धमकाउंदे हुए नज़र भी आए सीगे। लेकिन उन्होंने फादर साहब उन्होंने प्यो शेर सिंह गुबाया, जी हाँ उन्हों की मैं गल कर रहा, उन्होंने श्रोमणी अकाली दल पार्टी छड़ दिती है। सुखबीर बादल कहिंदे कि असीं इन्हां नूं पार्टी तों बाहर कढ़िया,
लेकिन शेर सिंह उपाया कहिंदे मैं रिजाइन किया। खबरां सुनने च आ रही है कि श्रोमणी अकाली दल दे टकसाली आगू पहला पार्टी छड़ चुके सीगे, जिस तो बाद हुण शेर सिंह उबाया ने यह वड्डा फैसला लिता। लेकिन मीडिया के उत्ते यह भी गल नज़र आ रही है कि श्रोमणी अकाली दल बहुत तनाव जिहड़ा है झेल रही है। तनाव किस करके झेल रही है? क्योंकि बेदबी मामलों नूं लैके लगातार श्रोमणी अकाली दल घिरदी हुई नज़र आई। पंजाब दे जेकर मसलियां दी गल करिए, नशियां दी गल करिए, लैंड माफिया दी गल करिए, रेत माफिया दी गल करिए, पंजाब नूं वेचण दी गल करिए, तां श्रोमणी अकाली दल वख वख विरोधी धिरां वल्लों घिरदी हुई नज़र आई। हुण अज इस मंच दे उत्ते असीं तय करना कि भविख हैगा श्रोमणी अकाली दल दा, की भविख हैगा श्रोमणी अकाली दल दे प्रधान सुखबीर सिंह बादल दा। क्योंकि क्या महाराजा साहब तो दस ही नहीं रहे, महाराजा साहब तो दबी दबी जबान च उन्होंने अगर मीडिया सवाल करती है तो घुमा देंदे हन। SIT का गठन इस करके किया गया सीगा कि तुसी जल्द फैसला करोगे और श्रोमणी अकाली दल ने अगर कोई भी अजिही गल की है तो तुसी उहदा पर्दा उठाओगे और पर्दे दे पिछे की तस्वीर है वह तुसी पंजाब दे लोकां नूं दिखाओगे या फिर सानू दिखाओगे, NRI भरावां नूं दिखाओगे, लेकिन वह तस्वीर भी महाराजा साहब ने अजे क्लीयर नहीं की। लेकिन श्रोमणी अकाली दल दे विच रहिंदे खुद आप उन्हां दे लीडर उन्हां नूं क्यों छड़ के जा रहे हैं? कि उन्हां नूं लगता कि 2019 दे विच लोक सभा चोणां दे विच जेकर श्रोमणी अकाली दल दे चोण तों निशान तों चोण लड़दे हन तां उन्हां दा भविख सुनहरा होवेगा या फिर वह जित के आउणगे। शेर सिंह उबाया तो जब साडे सहयोगी ने सवाल किया तो कुछ यह कहते हुए नज़र आए, एक बार आप सुनते हैं फिर मैं तुम्हें अपडेट भी कुछ होर देवांगा। ਤੁਸੀਂ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ, ਕੀ ਕਹਿਣਾ ਚਾਹੋਗੇ? ਮੈਂ ਅੱਜ ਜੋ ਪਾਰਟੀ ਆਪਣੇ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ, ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ, ਕਿਉਂਕਿ ਇਲੈਕਸ਼ਨ ਜਿਹੜਾ ਬਹੁਤ ਨਜ਼ਦੀਕ ਆ ਚੁੱਕਿਆ ਹੈ, ਇਸ ਕਰਕੇ ਮੈਂ ਸਮਝਿਆ ਕਿ ਹੁਣ ਜਿਹੜਾ ਅਸਤੀਫਾ ਦੇਣਾ ਲਾਜ਼ਮ ਹੈ ਅਤੇ ਥੋੜ੍ਹੇ ਦਿਨਾਂ ਦੇ ਵਿੱਚ ਇਹ ਫੈਸਲਾ ਹੋ ਜੂਗਾ ਕਿ ਕਿਹੜੀਆਂ ਡੇਟਾਂ ਆਉਂਦੀਆਂ ਅਤੇ ਫਿਰ ਸੋਚਾਂਗੇ ਕਿੱਥੋਂ ਇਲੈਕਸ਼ਨ ਲੜਨਾ ਹੈ ਇਹਦੇ ਬਾਰੇ। ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਕਿ ਤੁਹਾਨੂੰ ਪਹਿਲਾਂ ਹੀ ਉਹਨਾਂ ਨੇ ਪਾਰਟੀ ਚੋਂ ਕੱਢ ਦਿੱਤਾ ਕਿ ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਖਾਰਜ ਕਰ ਦਿੱਤਾ। ਮੈਨੂੰ ਤਾਂ ਪਤਾ ਨਹੀਂ ਲੱਗਿਆ ਜੀ ਉਹਨਾਂ ਪਹਿਲਾਂ ਕੱਢਿਆ, ਜੇ ਕੱਢਿਆ ਹੁੰਦਾ ਤਾਂ ਫਿਰ ਅੱਜ ਉਹਨਾਂ ਨੂੰ ਬਿਆਨ ਦੇਣ ਦੀ ਲੋੜ ਨਹੀਂ ਸੀ ਅਤੇ ਮੈਂ ਤਾਂ ਅੱਜ ਰਿਜ਼ਾਇਨ ਕੀਤਾ, ਇਹਦੇ ਬਾਰੇ ਤਾਂ ਮੈਂ ਇੰਨਾ ਹੀ ਜਾਣਦਾ। ਹੁਣ ਕਿਹੜੀ ਪਾਰਟੀ 'ਚ ਜਾ ਰਹੇ ਹੋ? ਕਿਉਂਕਿ ਟਕਸਾਲੀ ਵੀ ਤੁਹਾਡੇ ਨਾਲ ਰਾਬਤਾ ਕਰ ਰਹੇ ਹੈ, ਕਾਂਗਰਸ 'ਚ ਤੁਹਾਡੇ ਬੇਟਾ ਹੈਗੇ ਹੈ, ਹੁਣ ਕਿਹੜੀ ਪਾਰਟੀ 'ਚ ਜਾ ਰਹੇ ਹੋ ਤੁਸੀਂ? ਅੱਜ ਫੈਸਲਾ ਕਰਾਂਗੇ ਜੀ, ਐਟ ਏ ਟਾਈਮ ਸਾਰੀਆਂ ਗੱਲਾਂ ਦਾ ਜ਼ਰਾ ਫੈਸਲਾ ਕਰਨਾ ਔਖਾ ਹੈ। ਅੱਜ ਤਾਂ ਇਹ ਵੀ ਫੈਸਲਾ ਕੀਤਾ ਸੀ ਕਿ ਰਿਜ਼ਾਈਨ ਕਰ ਦਿਓ, ਕਰਤਾ। ਪਰ ਤੁਸੀਂ ਲੋਕ ਸਭਾ ਇਲੈਕਸ਼ਨਾਂ 'ਚ ਖੜ੍ਹੇ ਹੋਵੋਗੇ? ਹਾਂ, ਇਹ ਮੈਂ ਕਹਿ ਸਕਦਾ ਵੀ ਮੈਂ ਇਲੈਕਸ਼ਨ ਜਿਹੜਾ ਲੜੂੰਗਾ। ਅਤੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ 2009 ਦੀ ਚੋਣ ਇਹਨਾਂ ਨੇ ਲੜੀ, 2014 ਦੀ ਚੋਣ ਇਹਨਾਂ ਨੇ ਲੜੀ ਫਿਰੋਜ਼ਪੁਰ ਤੋਂ, ਅਤੇ ਹੁਣ ਇਹਨਾਂ ਨੇ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਔਰ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਹੁਣ ਇਹ ਵੀ ਸੁਣਨ ਨੂੰ ਮਿਲ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਆਗੂਆਂ ਨੂੰ ਯਾਨੀ ਕਿ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਦੀ ਪਾਰਟੀ ਨੂੰ ਇਹ ਜੁਆਇਨ ਕਰ ਸਕਦੇ ਹਨ। 7 ਮਾਰਚ ਨੂੰ ਮੋਗਾ ਦੇ ਵਿੱਚ ਰਾਹੁਲ ਗਾਂਧੀ ਦੀ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ, ਜਿੱਥੇ ਇੱਕ ਵੱਡਾ ਇਕੱਠ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿੱਥੇ ਸ਼ੇਰ ਸਿੰਘ ਉਬਾਇਆ ਮਿਲ ਸਕਦੇ ਹਨ ਰਾਹੁਲ ਗਾਂਧੀ ਨੂੰ। ਲੇਕਿਨ ਅੱਜ ਅਸੀਂ ਮੁੱਦਾ ਸ਼ੇਰ ਸਿੰਘ ਉਬਾਇਆ ਦੇ ਉੱਤੇ ਨਹੀਂ ਕਰ ਰਹੇ, ਮੁੱਦਾ ਇੱਕ ਅਸੀਂ ਇਹ ਵੀ ਰੱਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੇ ਉਹਨਾਂ ਦੇ ਸੀਨੀਅਰ ਲੀਡਰਸ਼ਿਪ ਹੈ ਕਿਉਂ ਛੱਡ ਕੇ ਜਾ ਰਹੀ ਹੈ, ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਮਿਆਰ ਜਿਹੜਾ ਉਹ ਕੀ ਹੈਗਾ ਪੰਜਾਬ ਦੇ ਵਿੱਚ, ਔਰ 2019 ਦੀ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਤੁਸੀਂ ਕਿੱਥੇ ਵੇਖਦੇ ਹੋ? ਹੁਣ ਆ ਜਾਂਦੇ ਆਪਾਂ ਮਹਾਰਾਜਾ ਸਾਹਿਬ ਦੇ ਉੱਤੇ। ਕੈਪਟਨ ਸਾਹਿਬ ਨੇ ਸਭ ਤੋਂ ਵੱਡੇ ਫੈਸਲੇ ਔਰ ਸਭ ਤੋਂ ਵੱਡੀ ਗੱਲ ਜਦ ਉਹ CM ਦੀ ਕੁਰਸੀ ਦੇ ਉੱਤੇ ਵਿਰਾਜੇ ਸੀਗੇ, ਜਦ ਉਹਨਾਂ ਦਾ ਉਹਨਾਂ ਨੂੰ ਵਜ਼ੀਰ ਬਣਾਇਆ ਗਿਆ ਸੀਗਾ ਔਰ ਉਹਨਾਂ ਦੀ ਵਜ਼ਾਰਤ ਦੇ ਵਿੱਚ ਕਈ ਸਾਰੇ ਵਜ਼ੀਰ ਵੀ ਨਿਕਲ ਕੇ ਸਾਹਮਣੇ ਆਏ, ਲੇਕਿਨ ਮਹਾਰਾਜਾ ਸਾਹਿਬ ਨੇ ਸਭ ਤੋਂ ਵੱਡਾ ਫੈਸਲਾ ਕਿਸਾਨ ਕਰਜ਼ ਮਾਫੀ ਦਾ ਕੀਤਾ ਸੀਗਾ। ਅੱਜ ਕਿਸਾਨ ਕਿੱਥੇ ਹੈਗਾ ਔਰ 2019 ਲੋਕ ਸਭਾ ਚੋਣਾਂ ਤੋਂ ਪਹਿਲਾਂ ਕਿਸਾਨ ਕਿਹੜੀ ਕਿਹੜੀ ਗੱਲਾਂ ਨੂੰ ਲੈ ਕੇ ਵੋਟ ਕਰੇਗਾ ਔਰ ਕਿਹੜੇ ਕਿਹੜੇ ਕਿਸਾਨ ਦੇ ਮੁੱਦੇ ਹਨ, ਇਹ ਵੀ ਅੱਜ ਇਸ ਮੰਚ ਦੇ ਉੱਤੇ ਵਿਚਾਰਨ ਯੋਗ ਹਨ। ਦੂਜੀ ਗੱਲ ਮਹਾਰਾਜਾ ਸਾਹਿਬ ਨੂੰ ਇਹ ਵੀ ਪੁੱਛਣੀ ਹੈ ਕਿ ਮਹਾਰਾਜਾ ਸਾਹਿਬ ਉਹਨਾਂ ਨੇ ਬਾਰੇ ਵੀ ਦੱਸੋ ਨਾ ਕਿ
ਜੇ ਜਿਹੜੇ ਬੇਅਦਬੀ ਮਾਮਲਿਆਂ ਦੀ ਤੁਸੀਂ ਗੱਲ ਕੀਤੀ ਸੀਗੀ ਕਿ ਸ਼੍ਰੋਮਣੀ ਅਕਾਲੀ ਦਲ ਅਗਰ ਜ਼ਿੰਮੇਵਾਰ ਹੋਏਗੀ ਤਾਂ ਅਸੀਂ ਜ਼ਰੂਰ ਉਹਨਾਂ ਦੇ ਉੱਤੇ ਵੱਡੀ ਕਾਰਵਾਈ ਕਰਾਂਗੇ। ਤਾਂ ਹੁਣ ਜਦ ਤੁਹਾਨੂੰ ਸਵਾਲ ਕੀਤਾ ਜਾਂਦਾ ਤਾਂ ਤੁਸੀਂ ਦਬੀ ਦਬੀ ਦਬਾਨ 'ਚ ਕਿਉਂ ਬੋਲਦੇ, ਖੁੱਲ੍ਹ ਕੇ ਕਿਉਂ ਨਹੀਂ ਸਾਹਮਣੇ ਆਉਂਦੇ? ਕੀ ਤੁਹਾਡੀ ਗੱਲਬਾਤ ਹੈ? ਬੈਕ ਡੋਰ 'ਚ ਜਾਂ ਪਿਛਲੇ ਗੇਟ 'ਚ ਤੁਸੀਂ ਕੋਈ ਹੱਥ ਤਾਂ ਨਹੀਂ ਮਿਲਾਏ ਹੋਏ? ਅਗਰ ਮਿਲਾਏ ਹੋਏ ਨੇ ਤਾਂ ਉਹ ਵੀ ਤੁਸੀਂ ਲੋਕਾਂ ਦੇ ਸਾਹਮਣੇ ਰੱਖੋ, ਆਪਣੇ ਵੋਟਰਾਂ ਦੇ ਸਾਹਮਣੇ ਰੱਖੋ, ਪੰਜਾਬ ਦੇ ਹੱਕ ਦੀ ਆਵਾਜ਼ ਚੁੱਕਣ ਵਾਲਿਆਂ ਦੇ ਸਾਹਮਣੇ ਰੱਖੋ, ਪੰਜਾਬ ਦੇ ਹਿਮਾਇਤੀਆਂ ਦੇ ਅੱਗੇ ਰੱਖੋ। ਲੇਕਿਨ ਮਹਾਰਾਜਾ ਸਾਹਿਬ ਅਤੇ ਮਹਾਰਾਜਾ ਸਾਹਿਬ ਨੇ ਉਹ ਜਵਾਬ ਕੀ ਦੇਣਗੇ ਜਦ ਉਹਨਾਂ ਦੇ ਹਿਮਾਇਤੀਆਂ ਤੋਂ ਸਵਾਲ ਕੀਤਾ ਜਾਂਦਾ? ਤਾਂ ਉਹ ਵੱਡੇ ਵੱਡੇ ਠਾਕੇ ਲਾ ਕੇ ਕਹਿੰਦੇ ਹਨ ਕਿ ਅਸੀਂ ਪੰਜਾਬ ਦੇ ਲਈ ਬਹੁਤ ਕੁਛ ਕਰ ਦਿੱਤਾ ਹੈ। ਲੇਕਿਨ ਰਿਪੋਰਟ ਐਗਰੀਕਲਚਰ ਦੀ ਇਹ ਦੱਸਦੀ ਹੈ ਕਿ ਜਿਹੜਾ ਜਿਹਨੇ ਕਿਸਾਨਾਂ ਦੇ ਕਰਜ਼ ਮੁਆਫ਼ ਹੋਣੇ ਸੀਗੇ ਉਹ ਕਿਸਾਨ ਅੱਜ ਵੀ ਬਦਹਾਲ ਹਨ। ਉਹਨਾਂ ਕਿਸਾਨਾਂ ਦੇ ਅੱਜ ਵੀ ਜਿਹੜੀ ਉਹਨਾਂ ਦੀ ਫਸਲ ਹੈ ਉਹ ਬਰਬਾਦ ਹੋ ਰਹੀ ਹੈ। ਕਿਸਾਨ ਅੱਜ ਵੀ ਜੀਵਨ ਲੀਲਾ ਸਮਾਪਤ ਕਰ ਰਿਹਾ। 17% ਕਿਸਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਜਦ ਸਰਕਾਰ ਸੀਗੀ ਉਸ ਤੋਂ ਜ਼ਿਆਦਾ 17% ਕਿਸਾਨਾਂ ਨੇ ਖੁਦਕੁਸ਼ੀ ਕੀਤੀ ਆ। ਅਤੇ ਕੈਪਟਨ ਸਾਹਿਬ 2019 ਦੀਆਂ ਲੋਕ ਸਭਾ ਚੋਣਾਂ ਆ ਰਹੀਆਂ ਹੋਣਗੀਆਂ, ਪਤਾ ਸਾਨੂੰ ਕਿ ਤੁਸੀਂ ਥੋੜ੍ਹੇ ਉੱਥੇ ਬਿਜ਼ੀ ਹੋਵੋਗੇ, ਲੇਕਿਨ ਉਹਨਾਂ ਕਿਸਾਨਾਂ ਦਾ ਵੀ ਥੋੜ੍ਹਾ ਜਿਹਾ ਵੇਖ ਲਓ ਜਿਨ੍ਹਾਂ ਦੇ ਲਈ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀਗੇ। ਔਰ ਸ਼੍ਰੋਮਣੀ ਅਕਾਲੀ ਦਲ ਬਾਦਲ ਬੇਅਦਬੀ ਮਾਮਲਿਆਂ ਦੇ ਨਜ਼ਦੀਕ ਜਾ ਰਹੀ ਹੈ। ਥੋੜ੍ਹਾ ਜਿਹਾ ਅਗਰ ਤੁਹਾਨੂੰ ਪੰਜਾਬ ਦੇ ਲਈ ਦਰਦ ਹੈ, ਪੰਜਾਬ ਦੇ ਲੋਕਾਂ ਲਈ ਦਰਦ ਹੈ, ਔਰ ਜੇਕਰ ਸਿੱਖ ਹੋਣ 'ਤੇ ਤੁਹਾਨੂੰ ਮਾਣ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਦ ਹੈ, ਤਾਂ ਥੋੜ੍ਹਾ ਉਹ ਵੀ ਸਮਝ ਲਓ। ਪੋਲੀਟੀਕਲ ਐਕਸਪਰਟ ਮੇਰੇ ਨਾਲ ਇੱਕ ਜੁੜਨਗੇ ਬ੍ਰੇਕ ਤੋਂ ਬਾਅਦ, ਔਰ ਜਦ ਮੈਂ ਉਹਨਾਂ ਨੂੰ ਲਵਾਂਗਾ ਤਾਂ ਉਹਨਾਂ ਨੂੰ ਇਹੀ ਆਪਾਂ ਸਵਾਲ ਜ਼ਰੂਰ ਪੁੱਛਾਂਗੇ ਔਰ ਕੀ ਕੁਝ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਕੀ ਕੁਝ ਵਾਪਰ ਰਿਹਾ ਉਹਦੀ ਵੀ ਜਾਣਕਾਰੀ ਅਸੀਂ ਉਹਨਾਂ ਤੋਂ ਲਵਾਂਗੇ। ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਦੋਸਤੋ ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਮੇਰੇ ਨਾਲ ਫੋਨ ਲਾਈਨ 'ਤੇ ਮੌਜੂਦ ਹਨ ਪ੍ਰੋਫੈਸਰ ਮਨਜੀਤ ਸਿੰਘ ਜੀ, ਪੋਲੀਟੀਕਲ ਐਕਸਪਰਟ ਨੇ, ਸਿਆਸੀ ਮਾਹਿਰ ਹਨ, ਔਰ ਜਦ ਪੰਜਾਬ ਦੇ ਮਸਲਿਆਂ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦੀ ਸੁਜੈਸ਼ਨਸ ਔਰ ਇਹਨਾਂ ਦੀ ਓਪੀਨੀਅਨ ਜ਼ਰੂਰ ਲਈ ਜਾਂਦੀ ਹੈ। ਵੱਖ ਵੱਖ ਟੀ ਵੀ ਚੈਨਲਾਂ ਦੇ ਉੱਤੇ ਇਹਨਾਂ ਦੀ ਐਡਵਾਈਸ ਵੇਖੀ ਜਾ ਸਕਦੀ ਹੈ ਅਤੇ ਅੱਜ ਅਸੀਂ ਇਹਨਾਂ ਨੂੰ ਇਸ ਮੰਚ ਦੇ ਉੱਤੇ ਲੈ ਕੇ ਆਏ ਹਾਂ। ਪ੍ਰੋਫੈਸਰ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ, ਸਰੋਤਿਆਂ ਨੂੰ ਵੀ ਮੇਰੀ ਵੱਲੋਂ ਨਮਸਕਾਰ। ਪ੍ਰੋਫੈਸਰ ਮਨਜੀਤ ਸਿੰਘ ਜੀ, ਮੈਂ ਤੁਹਾਡੇ ਤੋਂ ਸਭ ਤੋਂ ਪਹਿਲਾਂ ਸਵਾਲ ਇਹੀ ਪੁੱਛਾਂਗਾ ਲੇਮੈਨ ਲੈਂਗੁਏਜ ਦੇ ਵਿੱਚ, ਕਿਸ ਪਾਸੇ ਜਾ ਰਿਹਾ ਪੰਜਾਬ ਔਰ ਕਿੱਥੇ ਸਟੈਂਡ ਕਰ ਰਿਹਾ ਹੁਣ ਪੰਜਾਬ? ਜੀ ਮੈਨੂੰ ਇਸ ਤਰ੍ਹਾਂ ਹੀ ਲੇਮੈਨ ਲੈਂਗੁਏਜ 'ਚ ਮੈਂ ਇਹ ਕਹਿੰਦਾ ਕਿ ਜੋ ਕਾਂਗਰਸ ਤੋਂ ਉਮੀਦਾਂ ਸੀਗੀਆਂ ਉਹ ਤੇ ਨਹੀਂ ਲੋਕਾਂ ਲੋਕੀ ਖੁਸ਼ ਹੈਗੇ, ਪਰ ਜਿਸ ਕਿਸਮ ਨਾਲ ਵਿਰੋਧੀ ਪਾਰਟੀਆਂ ਦੇ ਅੰਦਰ ਬਖੇੜੇ ਪਏ ਹੋਏ ਆ ਤੇ ਨੈਟ ਰਿਜ਼ਲਟ ਇਹ ਹੋਊਗਾ ਕਿ ਵੱਡੇ ਪੱਧਰ ਤੇ ਕਾਂਗਰਸ ਪੰਜਾਬ ਵਿੱਚੋਂ ਸੀਟਾਂ ਕੱਢ ਜਾਊਗੀ, ਇਹ ਮੈਨੂੰ ਲੱਗਦਾ ਜਿਹੜਾ ਲੋਕਾਂ ਦੇ ਵਿੱਚ ਚਰਚਾ ਵੀ ਹੈਗੀ ਹੈ ਤੇ ਜੇ ਇੱਕ ਫੈਕਟ ਵੀ ਨਜ਼ਰ ਆ ਰਿਹਾ। ਓਕੇ, ਸ਼੍ਰੋਮਣੀ ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ ਅੱਜ ਕੱਲ? ਸ਼ੇਰ ਸਿੰਘ ਉਬਾਇਆ ਦੇ ਗਏ ਅਸਤੀਫਾ। ਸ਼੍ਰੋਮਣੀ ਅਕਾਲੀ ਦਲ ਨਾ ਅਸਲ ਵਿੱਚ ਪਿਛਲੇ 25-30 ਸਾਲਾਂ ਤੋਂ ਉੱਖੜ ਗਏ, ਉਹ ਜਦੋਂ ਦਾ ਉਹਨਾਂ ਨੇ 9 ਮਾਰਚ ਦਾ ਰਿਸ਼ਤਾ ਬੀਜੇਪੀ ਨਾਲ ਬਣਾ ਲਿਆ ਤੇ ਅਸਲ 'ਚ ਤੇ ਜਿਹੜੀ ਸਿੱਖ ਅਸੂਲ ਸੀ, ਸਿੱਖੀ ਦੀ ਇਹ ਪਾਰਟੀ ਸੀ, SGPC ਦਾ ਪੋਲੀਟੀਕਲ ਵਿੰਗ ਸੀ, ਜਿਵੇਂ RSS ਦਾ ਵਿੰਗ ਪੋਲੀਟੀਕਲ ਵਿੰਗ ਬੀਜੇਪੀ ਹੈਗੀ ਹੈ ਤੇ ਪਰ ਇਹਨਾਂ ਦੇ ਮਨਸੇ ਦੇ ਜਿਹੜੇ ਓਬਜੈਕਟਿਵ ਸੀਗੇ ਉਹ ਬਿਲਕੁਲ ਵਿਪਰੀਤ ਸੀ ਇੱਕ ਦੂਜੇ ਦੇ। ਉਹਨਾਂ ਦਾ ਆਇਆ ਕਿ ਕਿਸੇ ਨਾ ਕਿਸੇ ਕਿਸਮ ਦਾ ਦੇਸ਼ ਦੇ ਵਿੱਚ ਜਿਹੜੀ ਬਹੁ ਗਿਣਤੀ ਆ ਉਸਦਾ ਦਬਦਬਾ ਬਣਾਉਣਾ, ਹਿੰਦੂ ਰਾਸ਼ਟਰ ਬਣਾਉਣਾ, ਜਦਕਿ ਜਿਹੜੇ ਸਿੱਖ ਅਸੂਲ ਸੀ ਉਹ ਸਾਰੇ ਇਨਕਲੂਸਿਵ ਸੀ, ਉਹ ਸਾਰਿਆਂ ਧਰਮਾਂ ਜਾਤਾਂ ਮਜ਼ਹਬਾਂ ਦੀ ਇੱਜ਼ਤ ਕਰਨਾ ਔਰ ਇੱਕ ਮਨੁੱਖਤਾ ਦਾ ਔਰ ਮਨੁੱਖਵਾਦੀ ਸੋਚ ਦਾ ਫੈਲਾ ਕਰਨਾ। ਹੁਣ ਇਹ ਤੁਸੀਂ ਜਦੋਂ ਇੱਕ ਬੱਕਰੀ ਜਿਹੜੀ ਆ ਸ਼ੇਰ ਦੇ ਨਾਲ ਜਾਰੀ ਪਾਲੂਗੀ ਤੇ ਕਿੰਨੇ ਦਿਨ ਬਚੂਗੀ? ਸਭ ਤੋਂ ਵੱਡੀ ਗੱਲ ਜਿਹੜੀ ਆ, ਇੱਕ ਤੇ ਇਹ ਖਲਾ ਪੈ ਗਿਆ ਅੰਦਰ, ਹੁਣ ਦੂਜਾ ਜਿਹੜਾ ਇਸ ਵੇਲੇ ਰਿਜੈਂਟਮੈਂਟ ਹੈਗੀ ਆ ਅਕਾਲੀ ਦਲ ਦੇ ਅੰਦਰ, ਉਹ ਜ਼ਿਆਦਾ ਕਿ ਇੱਕ ਪਰਿਵਾਰ ਦਾ ਕਬਜ਼ਾ ਹੋ ਗਿਆ ਪਾਰਟੀ ਦੇ ਉੱਤੇ ਤੇ ਉਹ ਇੱਕ ਕਿਸਮ ਦੀ ਜਿਸ ਤਰ੍ਹਾਂ ਪ੍ਰਾਈਵੇਟ ਲਿਮਿਟਿਡ ਕੰਪਨੀ ਚੱਲਦੀ ਆ ਇੱਕ ਪਾਰਟੀ ਨਾ ਰਹਿ ਕੇ, ਉਸ ਕਿਸਮ ਦਾ ਪ੍ਰਭਾਵ ਜਾਂ ਥੱਲੇ ਇੱਕ ਸਫੋਕੇਸ਼ਨ ਜਿਹਨੂੰ ਕਹਿੰਦੇ ਆ ਬਾਕੀ ਸੀਨੀਅਰ ਲੀਡਰਾਂ ਵਿੱਚ ਸੀਗੀ, ਉਹਨਾਂ ਦਾ ਦਮ ਘੁੱਟ ਰਿਹਾ ਸੀ ਤੇ ਮੌਕਾ ਪੈਣ ਦੇ ਉੱਤੇ ਉਹਨਾਂ ਨੇ ਰਿਵੋਲਟ ਕਰ ਦਿੱਤਾ ਤੇ ਮੈਨੂੰ ਲੱਗਦਾ
ਕਿ ਜਿਹੜੀ ਇਹ ਦੋਹਰੀ ਮਾਰ ਪੈ ਰਹੀ ਆ ਅਕਾਲੀ ਦੀ ਅਕਾਲੀਆਂ ਨੂੰ, ਇੱਕ ਤੇ ਆਪਣੇ ਹੀ ਅਸੂਲਾਂ ਤੋਂ ਭੜਕ ਜਾਣਾ ਔਰ ਇੱਕ ਸਿੱਖ ਮੈਜੋਰਿਟੀ ਸਟੇਟ ਦੇ ਵਿੱਚ ਹੁੰਦੇ ਹੋਇਆਂ ਵੀ ਇੰਨਾ ਸੰਕਟ ਹੋਣਾ ਉਹਨਾਂ ਨੂੰ ਪੰਜਾਬੀ ਸੂਬਾ ਬਣਨ ਤੋਂ ਬਾਅਦ, ਇਹ ਪਹਿਲੀ ਵਾਰੀ ਹੈਗਾ। ਤੇ ਟੁੱਟ ਭੱਜ ਦੇ ਹੈ ਹੀ ਆ, ਗਵਾਇਆ ਹੋਰ ਸਾਰੇ ਜਿਹੜੇ ਅੰਮ੍ਰਿਤਸਰ ਦੇ ਵੱਡੇ ਲੀਡਰ ਸਾਰੇ ਬਾਹਰ ਗਏ ਆ, ਉਹਨਾਂ ਨੇ ਪੈਰਲਲ ਟਕਸਾਲੀ ਅਕਾਲੀ ਦਲ ਬਣਾਇਆ, ਹੋਰ ਵੀ ਬੁਗਤੇ ਵਿੱਚ ਜਿਹੜੇ ਆ ਉਹ ਬੈਠੇ, ਕਈ ਦੱਬੇ ਘੁੱਟੇ ਬੈਠੇ ਆ, ਉਹ ਖੁਸ਼ ਨਹੀਂ ਬੁਗਤੇ ਹੈਗੇ। ਇਸ ਕਰਕੇ ਇਹ ਅਕਾਲੀ ਦਲ, ਹਾਂਜੀ ਟਕਸਾਲੀ ਅਕਾਲੀ ਦਲ ਕੀ ਕਰ ਲੂਗਾ ਪੰਜਾਬ ਦੇ ਵਿੱਚ? ਚਲੋ ਮੰਨ ਲਿਆ ਉਹਨਾਂ ਨੇ ਪਾਰਟੀ ਬਣਾ ਲਈ ਆਪਣੀ, ਉਹ ਕੀ ਕਰ ਲੈਣਗੇ? ਦੇਖੋ ਉਹਨਾਂ ਦਾ ਕੁਛ ਨਾਮ ਬਣੇ ਜਾਂ ਇਹ ਤੇ ਤੁਹਾਡੀ ਗੱਲ ਠੀਕ ਹੈ ਕਿ ਬਹੁਤ ਉਹਨਾਂ ਦਾ ਬਣਨ ਵਾਲਾ ਨਹੀਂ ਲੱਗਦਾ ਹੈ, ਪਰ ਦੂਜੇ ਦਾ ਭੱਠਾ ਤੇ ਬਿਠਾ ਸਕਦੇ ਆ ਨਾ। ਜਦੋਂ ਤੁਸੀਂ ਵਿੱਚੋਂ ਨਿਕਲ ਜਾਂਦੇ, ਹੁਣ ਖਹਿਰਾ ਜਿਹੜਾ ਕੋਈ ਹੈਗਾ ਜੇ ਉਹ ਆਪ ਬਹੁਤਾ ਨਹੀਂ ਕਰ ਪਾਊਗਾ, ਪਰ ਆਮ ਆਦਮੀ ਪਾਰਟੀ ਨੂੰ ਤੇ ਵੱਡੀ ਚੋਟ ਲਾ ਹੀ ਗਿਆ ਨਾ। ਇਸ ਤਰੀਕੇ ਨਾਲ ਇਹ ਹੁੰਦਾ ਕਿ ਜਦੋਂ ਤੁਸੀਂ ਵਿੱਚੋਂ ਨਿਕਲ ਜਾਂਦੇ ਆ ਤੇ ਲੋਕਾਂ ਦਾ ਜਿਹੜਾ ਇੱਕ ਮਨੋਬਲ ਹੁੰਦਾ ਜਾਂ ਇੱਕ ਭਰੋਸਾ ਹੁੰਦਾ ਇੱਕ ਸੋਚ ਦੇ ਵਿੱਚ ਇੱਕ ਸੰਸਥਾ ਦੇ ਵਿੱਚ, ਉਹ ਟੁੱਟ ਜਾਂਦਾ। ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਜਿੰਨੇ ਵੀ ਲੀਡਰ ਹੁਣ ਤੱਕ ਨਿਕਲੇ ਹਨ ਜਾਂ ਫਿਰ ਜਿਨ੍ਹਾਂ ਨੇ ਰਿਜ਼ਾਈਨ ਕੀਤਾ, ਉਹ ਪਾਰਟੀ ਵੀਕ ਹੁੰਦੀ ਜਾ ਰਹੀ ਹੈ? ਵੀਕ ਤੇ ਬਿਲਕੁਲ ਹਰ ਹਾਲ ਚ, ਮਤਲਬ ਜਿੰਨਾ ਮਰਜ਼ੀ ਇਹ ਕਹਿਣ ਕਿ ਸਾਨੂੰ ਕੋਈ ਨੀ ਫਰਕ ਪੈਂਦਾ ਜਾਂ ਉਹਨਾਂ ਨੂੰ ਅਸੀਂ ਨਹੀਂ ਲਵਾਂਗੇ, ਲੈਣ ਨੂੰ ਉਹ ਕਿਹੜੇ ਕਿਤੇ ਤਿਆਰ ਬੈਠੇ ਆ। ਇਸ ਕਰਕੇ ਸੁਖਬੀਰ ਬਾਦਲ ਉਹਨਾਂ ਦਾ ਬਿਆਨ ਆਇਆ ਸੀ ਕਿ ਅਸੀਂ ਨਹੀਂ ਲਵਾਂਗੇ, ਪਰ ਮੇਰਾ ਖਿਆਲ ਹੈ ਕਿ ਸੁਖਬੀਰ ਬਾਦਲ ਹੋਣਾ ਨੂੰ ਜਾਂ ਇਸ ਸ਼੍ਰੋਮਣੀ ਅਕਾਲੀ ਦਲ ਜਿਹੜੇ ਕਿ ਪਾਰਟੀ ਤੇ ਲੀਡਰਸ਼ਿਪ, ਮੇਰਾ ਖਿਆਲ ਦੋ ਅਲੱਗ ਅਲੱਗ ਪਰਪਜ਼ ਲਈ ਇਸ ਵੇਲੇ ਚੱਲ ਰਹੇ, ਉਹਨਾਂ ਨੂੰ ਬੜਾ ਸੀਰੀਅਸ ਆਪਾਂ ਪੜਚੋਲ ਕਰਨ ਦੀ ਲੋੜ ਆ। ਨਹੀਂ ਤੇ ਆਉਣ ਵਾਲੇ ਸਮੇਂ 'ਚ ਇਹ ਜਿੱਥੇ ਇਸ ਵੇਲੇ ਜਿਸ ਅਵਸਥਾ ਦੇ ਵਿੱਚ ਹੈ, ਇਹਨੂੰ ਤਾਂ ਚੁੱਕਣਾ ਬੜਾ ਔਖਾ ਹੋਊਗਾ ਅਕਾਲੀ ਦਲ। ਚਲੋ ਬੇਅਦਬੀ ਮਾਮਲੇ ਨੂੰ ਲੈ ਕੇ ਸਾਡੇ NRI ਭਰਾਵਾਂ ਨੂੰ ਸੀਗਾ ਕਿ ਬਹੁਤ ਜਲਦ ਕੋਈ ਫੈਸਲਾ ਆ ਸਕਦਾ ਹੈ, ਬੇਅਦਬੀ ਮਾਮਲੇ ਨੂੰ ਕਿੱਥੇ ਵੇਖ ਰਹੇ ਹੋ? ਇਸ ਤਰ੍ਹਾਂ ਹੈਗਾ ਆ, ਬੇਅਦਬੀ ਮਾਮਲਿਆਂ ਦਾ ਬਿਲਕੁਲ ਲੇਟ ਕੀਤਾ ਆ, ਮੈਨੂੰ ਸਮਝ ਨਹੀਂ ਆਉਂਦੀ ਕੁਛ ਐਕਸ਼ਨ ਤੇ ਹੋਇਆ ਆ, ਪਰ ਇਹ ਤੇਜ਼ੀ ਨਾਲ ਹੋਣਾ ਚਾਹੀਦਾ ਸੀ ਜਦੋਂ, ਪਰ ਮੈਨੂੰ ਲੱਗਦਾ ਕਿ ਹਰ ਪੋਲੀਟੀਕਲ ਪਾਰਟੀ ਉਹ ਰਾਜਨੀਤਿਕ ਲਾਹਾ ਕਦੋਂ ਹੁੰਦਾ, ਕਿਵੇਂ ਹੁੰਦਾ, ਕਿੱਥੇ ਚੋਟ ਮਾਰਨੀ ਆ, ਉਸ ਢੰਗ ਨਾਲ ਜ਼ਿਆਦਾ ਸੋਚਦੇ ਆ। ਹੁਣ ਜਿਵੇਂ ਮੋਦੀ ਜੀ ਨੂੰ ਵੀ ਟੈਰਰਿਜ਼ਮ ਦਾ ਚੇਤਾ ਹੁਣ ਆਇਆ, ਚੋਟ ਮਾਰ ਕੇ ਵੋਟ ਲੈਣੀ ਉਹ ਤੇ ਬਿਲਕੁਲ ਅਕਸਰ ਅਸੀਂ ਵੇਖਿਆ। ਹਾਂਜੀ, ਤੇ ਇਸ ਕਰਕੇ ਉਹਦੇ 'ਚ ਮੈਨੂੰ ਇੱਕ ਲੱਗਦਾ ਇਹ ਵੀ ਹੈਗਾ ਕਿ ਕਿਤੇ ਨਾ ਕਿਤੇ ਰਿਜ਼ਰਵੇਸ਼ਨ ਰਾਜਾ ਸਾਹਿਬ ਦੀਆਂ ਵੀ ਹੈਗੀਆਂ, ਕੈਪਟਨ ਸਾਹਿਬ ਦੀਆਂ, ਮਹਾਰਾਜਾ ਜੀ ਦੀਆਂ, ਕਿ ਉਹ ਜੋ ਜਿਸ ਫੁਰਤੀ ਨਾਲ ਕੰਮ ਕਰਨਾ ਚਾਹੀਦਾ, ਜੋ ਪਿਛਲੀ ਟਰਮ ਦੇ ਵਿੱਚ ਕੀਤਾ ਸੀਗਾ, ਉਹ ਇਸ ਵਾਰੀ ਉਸ ਫੁਰਤੀ ਦੇ ਨਾਲ ਤੇ ਵਿਸ਼ਵਾਸ ਦੇ ਨਾਲ ਨਹੀਂ। ਇਸੇ ਕਰਕੇ ਉਹਨਾਂ ਦੇ ਆਪਣੇ ਵੀ ਬਹੁਤ ਸਾਰੇ MLA ਪ੍ਰੋਫੈਸਰ ਸਾਹਿਬ ਉਮਰ ਦਾ ਤਕਾਜ਼ਾ ਮੰਨੀ ਹੈ ਮਹਾਰਾਜਾ ਸਾਹਿਬ ਦੀ ਕਿ ਕੰਮ ਕਰਨਾ ਚਾਹੁੰਦੇ ਹਨ, ਲੇਕਿਨ ਦਬੀ ਦਬੀ ਦਬਾਨ ਜ਼ਬਾਨ 'ਚੋਂ ਕੰਮ ਨਹੀਂ ਕਰ ਪਾਉਂਦੇ। ਨਹੀਂ ਨਹੀਂ, ਉਮਰ ਦੀ ਕਿਹੜੀ ਗੱਲ ਹੁੰਦੀ ਆ, ਉੱਥੇ ਕਿਹੜੀ ਇਹਨਾਂ ਨੇ ਕੋਈ ਤੋਪ ਚਲਾਉਣੀ ਆ, ਇਹ ਕੋਈ ਬਾਰਡਰ ਤੇ ਥੋੜੀ ਬੈਠੇ ਹੋਣ, ਅਸਲੀ ਕੈਪਟਨ ਥੋੜੀ ਹੋਣ ਤੇ ਚੀਫ ਮਿਨਿਸਟਰ ਹੀ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਉਹਨਾਂ ਨੇ ਕੋਈ ਗੋਲਾ ਚੁੱਕ ਕੇ ਵਿੱਚ ਤੋਪ ਤੇ ਨਹੀਂ ਪੈ ਰਿਹਾ, ਬਜ਼ੁਰਗ ਹੋ ਗਏ, ਇਹੋ ਜਿਹੀ ਗੱਲ ਥੋੜੀ ਆ। ਉਹ ਅਸਲ 'ਚ ਫੈਸਲੇ ਲੈਣੇ ਹੁੰਦੇ ਆ, ਤੇ ਇਹ ਜ਼ਰੂਰ ਹੈਗਾ ਕਿ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਦਿੱਲੀ ਵੱਲੋਂ ਵੀ ਦਬਾਅ ਹੋ ਸਕਦਾ ਇਹਨਾਂ ਦੇ ਉੱਤੇ, ਔਰ ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਵੀ ਜਿਹੜੀ ਦਿੱਲੀ ਵਰਸਿਸ ਆਪਣੇ ਅੰਦਰੂਨੀ ਵੀ ਤੇ ਬਾਹਰੀ ਪਾਰਟੀ ਦਾ BJP ਦਾ ਵੀ ਕਿਸੇ ਕਿਸਮ ਦਾ ਹੋ ਸਕਦਾ, ਕਿਉਂਕਿ ਪਾਰਟੀਆਂ ਦੇ ਅੰਦਰ ਬਲੈਕਮੇਲ ਕਰਨਾ, ਹੋਰ ਕਰਨਾ, ਬਹੁਤ ਕੁਛ ਚੱਲਦਾ ਰਹਿੰਦਾ। ਪਰ ਇਹ ਜਨਰਲੀ ਮਹਿਸੂਸ ਕੀਤਾ ਜਾਂਦਾ ਕਿ ਰਾਜਾ ਸਾਹਿਬ ਜਿਸ ਤਰੀਕੇ ਨਾਲ ਅਸਰਟਿਵ ਤੇ ਆਪਣੇ ਵਾਅਦੇ ਦੇ ਪੱਕੇ ਤੇ ਤੁਰੰਤ ਕੰਮ ਕਰਨ ਵਾਲੇ ਸੀ, ਉਹ ਇਸ ਟਰਮ ਦੇ ਵਿੱਚ ਉਹ ਲੋਕਾਂ ਨੂੰ ਦੇਖਣ ਨੂੰ ਮਿਲ ਨਹੀਂ ਰਿਹਾ। ਕੀ ਲੱਗਦਾ ਤੁਹਾਨੂੰ, ਕਿਉਂ ਨਹੀਂ ਵੇਖਣ ਨੂੰ ਮਿਲਿਆ? ਇੱਕ ਤੇ ਲੋਕ ਕਹਿੰਦੇ ਕਿ ਇਹਨਾਂ ਦੇ ਜਿਹੜੇ ਕੇਸ ਆ ਪੁਰਾਣੇ, ਤੇ ਉਹ BJP ਉੱਥੋਂ ਦਿੱਲੀਓਂ ਕੋਈ ਨਾ ਕੋਈ ਦਬਕਾ ਮਾਰ ਦਿੰਦੀ ਆ, ਤੇ ਉਸ ਕਰਕੇ ਫਿਰ ਥੋੜੇ ਚਿਪਦੇ ਹੈਗੇ ਆ। ਇੱਕ ਤੇ ਇਹ ਲੋਕਾਂ ਦੇ ਵਿੱਚ ਚਰਚਾ, ਹੁਣ ਇਹ ਕਿੰਨੀ ਸੱਚ ਆ ਇਹ ਤੇ ਉਹ ਹੀ ਦੱਸਣ, ਦੂਸਰਾ ਮਤਲਬ ਜਿਹੜਾ ਨਹੀਂ ਤੇ ਏਡੀ ਛੇਤੀ ਇਹਨਾਂ ਦਾ ਮਹਾਰਾਜਾ ਸਾਹਿਬ ਦਿੱਲੀ ਦੇ ਅੱਗੇ ਕਾਣੇ ਹੋਏ ਪਏ ਨੇ ਕਹਿ ਸਕਦੇ ਆ ਆਪਾਂ, ਕੋਈ ਨਾ ਕੋਈ ਗੱਲ ਤੇ ਅੰਦਰੂਨੀ ਇਹੋ ਜਿਹੀ ਲੋਕਾਂ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਇਹ ਗੱਲ ਹੈ ਕਿ ਦਿੱਲੀ ਦੀ ਜਿਹੜੀ ਸਰਕਾਰ ਹੈਗੀ, ਮਤਲਬ ਜਿਹੜੀ BJP ਦੀ ਸਰਕਾਰ ਹੈ, ਉਹ ਉਹਨਾਂ ਨੂੰ ਕਿਸੇ ਪੱਧਰ ਤੇ ਬਲੈਕਮੇਲ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਤੇ ਜਿਹਦੇ ਕਰਕੇ ਉਹ ਆਪਣੇ ਪੂਰੇ ਜੋ ਅਸਲੀ ਰੰਗਤ ਦੇ ਵਾਲੇ ਰਾਜਾ ਸਾਹਿਬ ਮਹਾਰਾਜਾ ਸਾਹਿਬ ਆ, ਉਸ ਤਰ੍ਹਾਂ ਫੈਸਲੇ ਤੁਰੰਤ ਨਹੀਂ ਲੈ ਪਾਉਂਦੇ। ਤੁਸੀਂ ਪਿਛਲੀਆਂ ਅਸੈਂਬਲੀ ਦੇ ਵਿੱਚ ਵੀ ਦੇਖਿਆ ਕਿ ਆਪਣੇ ਹੀ ਮਿਨਿਸਟਰ ਰੌਲਾ ਪਾ ਰਹੇ ਸੀ
ਕਿ ਤੁਸੀਂ ਐਕਸ਼ਨ ਲਓ, ਛੇਤੀ ਕਰੋ, ਆਹ ਕਰੋ। ਮਤਲਬ ਇਹ ਕਦੀ ਨਹੀਂ ਹੁੰਦਾ ਕਿ ਜਿਹੜੇ ਆਪਣੇ ਹੀ ਪਾਰਟੀ ਦੇ ਮਿਨਿਸਟਰਾਂ ਨੂੰ, ਆਪਣੇ ਚੀਫ ਮਿਨਿਸਟਰ ਨੂੰ ਘੇਰ ਕੇ ਕਹਿਣਾ ਪਵੇ ਅਸੈਂਬਲੀ ਦੇ ਅੰਦਰ ਕਿ ਛੇਤੀ ਐਕਸ਼ਨ ਲਓ। ਤੇ ਇਹਦਾ ਮਤਲਬ ਹੈ ਕਿਤੇ ਨਾ ਕਿਤੇ ਖਿੜਕਣਬਾਜ਼ੀ ਤੇ ਤਿਲਕਣਬਾਜ਼ੀ ਉਹਨਾਂ ਦੇ ਮਨ ਵਿੱਚ ਰਹਿੰਦੀ। ਉਹ ਉਮਰ ਕਰਕੇ ਨਹੀਂ ਹੈ, ਉਹ ਕੋਈ ਹੋਰ ਉਹਨਾਂ ਦੇ ਕਾਰਨ ਹੈ, ਜਿਹਦੇ ਚੋਂ ਇੱਕ ਕਾਰਨ ਇਹ ਵੀ ਲੱਗਦਾ ਕਿ ਕੁਛ ਉਹਨਾਂ ਦੇ ਤਬਾਹ, ਕੁਛ ਉਹਨਾਂ ਦੇ ਵੈਸੇ ਜਿਹੜੇ ਨਿੱਜੀ ਰਿਲੇਸ਼ਨ ਉਹ ਪਾਕਿਸਤਾਨੀ ਫਰੈਂਡ ਕਰਕੇ ਹੈ, ਉਹਦੇ ਕਰਕੇ ਵੀ ਹੋ ਸਕਦਾ ਕਿ ਉਹਦਾ ਮਤਲਬ ਕਿਸੇ ਨਾ ਉਹ ਦਬਾਅ ਪੈਂਦਾ ਹੋਵੇ ਕਿ ਕੋਈ ਇਹ ਕਿਤੇ ਫੱਟ ਦੇਣੀ। ਇਹੀ ਕਹਿ ਦੇਣਾ ਕਿ ਉਹ ਪਾਕਿਸਤਾਨੀ ਇੰਟੈਲੀਜੈਂਸ ਦੀ ਹੈ ਜੀ, ਇਸ ਤਰ੍ਹਾਂ ਦੀ ਹੈ ਜੀ, ਫਲਾਨਾ, ਉਸ ਕਰਕੇ ਵੀ ਮੈਨੂੰ ਲੱਗਦਾ ਕੋਈ ਨਾ ਕੋਈ ਕਿਸੇ ਕਿਸਮ ਦੇ ਦਬਾਅ ਤੇ ਉਹਨਾਂ ਦੇ ਜ਼ਰੂਰ ਹੈਗੇ ਜੀ। ਮਨਜੀਤ ਸਿੰਘ ਜੀ, ਮੈਂ ਇੱਕ ਗੱਲ ਹੋਰ ਵੀ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗਾ ਕਿ ਅਸੀਂ ਹੁਣ ਕੁੱਲ ਮਿਲਾ ਕੇ ਇਹ ਵੇਖ ਸਕਦੇ ਹਾਂ ਕਿ ਦਿੱਲੀ ਹਾਵੀ ਹੋ ਗਈ ਹੈ ਪੰਜਾਬ ਦੇ ਉੱਤੇ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਬੀਜੇਪੀ ਹਿਮਾਇਤੀ, ਦੂਜੇ ਪਾਸੇ ਮਹਾਰਾਜਾ ਸਾਹਿਬ ਔਰ ਉਹ ਵੀ ਕਾਣੇ ਹੋ ਗਏ ਹੁਣ ਤਾਂ ਬੀਜੇਪੀ ਦੇ ਅੱਗੇ, ਫਿਰ ਹਾਈ ਕਮਾਂਡ ਦਿੱਲੀ ਦੇ ਵਿੱਚ। ਤੁਸੀਂ ਬਿਲਕੁਲ ਠੀਕ ਕਿਹਾ ਕਿ ਪੰਜਾਬ ਨੂੰ ਜਿਹੜਾ ਨਾ ਥੱਲੇ ਲਾਉਣ ਵਾਲੇ ਅਸੀਂ ਲੋਕ ਖੋਦਿਆਂ, ਇੱਥੋਂ ਦੀਆਂ ਜਿਹੜੀਆਂ ਪਾਰਟੀਆਂ ਜਿਨ੍ਹਾਂ ਦੇ ਹੱਥ ਅਸੀਂ ਪੰਜਾਬ ਦੇ ਭਵਿੱਖ ਨੂੰ ਦਿੱਤਾ। ਦੇਖੋ ਕਾਂਗਰਸ ਤੇ ਨੈਸ਼ਨਲ ਪਾਰਟੀ ਆ ਤੇ ਉਹਦਾ ਤੇ ਦਿੱਲੀ ਥੱਲੇ ਭਾਵੇਂ ਉਹ ਦਿੱਲੀ ਦੀ ਬੀਜੇਪੀ ਦੀ ਗੌਰਮੈਂਟ ਹੋਵੇ ਭਾਵੇਂ ਕਾਂਗਰਸ ਦੀ ਆਪਣੀ ਹੋਵੇ ਤੇ ਉਹਨਾਂ ਦਾ ਇੱਕ ਇੰਟਰਸਟ ਤੇ ਨੈਸ਼ਨਲ ਰਹਿੰਦਾ, ਉਹ ਪੰਜਾਬ ਨਾਲੋਂ ਜਿਹੜਾ ਅਲੱਗ ਹੁੰਦਾ ਹੈਗਾ, ਉਹ ਤੇ ਗੱਲ ਸੀਗੀ। ਪਰ ਸਭ ਤੋਂ ਵੱਡੀ ਗੱਲ ਕਿ ਸਾਡੀਆਂ ਰੀਜਨਲ ਪਾਰਟੀਆਂ ਜਿਹੜੀ ਇੱਕੋ ਇੱਕ ਉਮੀਦ ਸੀਗੀ ਅਕਾਲੀ ਦਲ ਤੋਂ ਕਿ ਉਹ ਸਾਡੇ ਰੀਜਨਲ ਐਸਪੀਰੇਸ਼ਨ, ਸਾਡੀਆਂ ਉਮੀਦਾਂ ਦੇ ਉੱਤੇ ਫੁੱਲ ਚੜਾਉਣਗੇ, ਜੇ ਉਹ ਵੀ ਦਿੱਲੀ ਵਾਲਿਆਂ ਨਾਲ ਜਾ ਕੇ ਆਪਣੀ ਕੁੰਡੀ ਫਸਾ ਕੇ ਉੱਥੇ ਇੰਜਣ ਬੀਜੇਪੀ ਦਾ ਤੇ ਪਿੱਛੇ ਡੱਬਾ ਇਹਨਾਂ ਦਾ ਜੇ ਇੰਜ ਚੱਲਣਗੇ ਤਾਂ ਉਹ ਫਿਰ ਪੰਜਾਬ ਦਾ ਭਵਿੱਖ ਕੀ ਆ? ਫਿਰ ਤੇ ਅਸੀਂ ਦੱਬੇ ਪਏ ਹਾਂ। ਇਹੀ ਕਾਰਨ ਹੈ ਕਿ ਲਗਾਤਾਰ ਤੁਸੀਂ ਦੇਖਦੇ ਆ ਕਿ ਪੰਜਾਬ ਦੇ ਅੰਦਰ ਇੱਕ ਖਲਾਅ ਪੈਦਾ ਹੋ ਗਿਆ ਜਿਹਦੇ ਅੰਦਰ ਉਸ ਖਲਾਅ ਨੂੰ ਭਰਨ ਲਈ ਇੱਕ ਨਵੀਂ ਰਾਜਨੀਤਿਕ ਸੋਚ ਤੇ ਪਾਰਟੀ ਦੀ ਜਗ੍ਹਾ ਬਣੀ ਹੋਈ ਹੈ। ਪਰ ਸਵਾਲ ਇਹ ਹੈ ਕਿ ਅਜੇ ਤੱਕ ਕੋਈ ਜਿਸ ਤਰ੍ਹਾਂ ਦਾ ਹੁਣ ਤੀਜਾ ਫਰੰਟ ਜਾਂ ਹੋਰ ਸਾਰੇ ਬਣੇ ਆ ਉਹ ਰੋਲ ਘਚੋਲਾ ਜ਼ਿਆਦਾ ਉਹਦੇ ਚ ਕੋਈ ਬਹੁਤਾ ਰਾਜਨੀਤਿਕ ਤੌਰ ਤੇ ਘੱਟੋ ਘੱਟ 2019 ਵਾਲੀਆਂ ਜਿਹੜੀਆਂ 2 ਮਹੀਨਿਆਂ ਦੇ ਅੰਦਰ ਚੋਣਾਂ ਹੋਣੀਆਂ ਉਹਦੇ ਚ ਕੋਈ ਬਹੁਤਾ ਨਿਕਲਣ ਵਾਲਾ ਨਜ਼ਰ ਨਹੀਂ ਆ ਰਿਹਾ। ਠੀਕ ਹੈ, ਚਲੋ ਇਹ ਸਭ ਤੇ ਹੋ ਗਿਆ ਜਿਹੜਾ ਹਾਲ ਫਿਲਹਾਲ ਦੇ ਵਿੱਚ ਜ਼ਮੀਨੀ ਪੱਧਰ ਤੇ ਪੰਜਾਬ ਦੇ ਹਾਲ ਬਣੇ ਹੋਏ ਹਨ। ਪ੍ਰੋਫੈਸਰ ਸਾਹਿਬ, ਤੁਹਾਡੀ ਰਾਏ ਜ਼ਰੂਰ ਲੈਣਾ ਚਾਹਾਂਗੇ ਕਿ ਕੀ ਕਰਨਾ ਚਾਹੀਦਾ। ਸ਼ਾਰਟ ਐਂਡ ਕ੍ਰਿਸਪੀ ਮੈਂ ਜਾਣਾ ਚਾਹਾਂਗਾ ਤੁਹਾਡੇ ਤੋਂ। ਮੇਰਾ ਤੇ ਖਿਆਲ ਹੈ ਕਿ ਇੱਕ ਵੱਡੀ ਮੂਵਮੈਂਟ ਜਿਹੜੀ ਆ ਪੰਜਾਬ ਦੇ ਅੰਦਰ ਨਵੇਂ ਉਮੀਦਾਂ ਤੇ ਨਵੀਂ ਸੋਚ ਨਾਲ ਉੱਠਣੀ ਬੜੀ ਜ਼ਰੂਰੀ ਹੈ। ਉਹ ਤਾਂ ਉੱਠੀ ਪੰਜਾਬੀ ਏਕਤਾ ਪਾਰਟੀ, ਸੁਖਪਾਲ ਖਹਿਰਾ, ਲੋਕਾਂ ਨੇ ਬੜੀ ਉਹਨਾਂ ਦੀ ਹਿਮਾਇਤ ਕੀਤੀ। ਅੱਛਾ, ਅੱਜ ਕੱਲ੍ਹ ਉਹ ਕੀ ਕਰ ਰਹੇ ਨੇ, ਠੀਕ ਨੇ ਖਹਿਰਾ ਸਾਹਿਬ ਕਿ ਨਹੀਂ? ਦੇਖੋ ਖਹਿਰਾ ਸਾਹਿਬ ਬੜੇ ਤਗੜੇ ਧੜੱਲੇ ਨਾਲ ਨਵਜੋਤ ਸਿੱਧੂ ਵਾਂਗੂ ਬੋਲਦੇ ਆ, ਔਰ ਮੇਰਾ ਖਿਆਲ ਉਹਨਾਂ ਦਾ ਬਾਕੀ ਵੀ ਕੋਈ ਗੱਲ ਪ੍ਰੋਬਲਮ ਨਹੀਂ ਹੈਗੀ। ਦਿੱਕਤ ਇਹੀ ਆ ਰਹੀ ਹੈ ਜਿਹੜੀ ਖਹਿਰਾ ਸਾਹਿਬ ਦੀ ਕਿ ਉਹ ਆਪਣੇ ਆਪ 'ਚ ਹੀ ਜ਼ਿਆਦਾ ਸੈਲਫ ਸੈਂਟਰਡ ਹੋ ਜਾਂਦੇ ਆ ਤੇ ਜਿਵੇਂ ਇੱਕ ਟੀਮ ਲੀਡਰ ਦੇ ਤੌਰ ਤੇ ਕੰਮ ਕਰਨਾ ਹੁੰਦਾ ਉਹ ਦਿੱਕਤ ਇਹ ਸਾਰੇ ਮਹਿਸੂਸ ਕਰ ਰਹੇ ਆ। ਇਹ ਉਂਝ ਮਿਹਨਤ ਬਹੁਤ ਕਰਦੇ, ਮਿਹਨਤ ਵੱਲੋਂ ਕੋਈ ਕਮੀ ਨਹੀਂ ਹੈਗੀ, ਪਰ ਜੇ ਇਹ ਉਮੀਦ ਲਾਈਏ ਕਿ ਉਹ ਇੱਕ ਨਵੀਂ ਵੱਡੀ ਪਾਰਟੀ ਉਸਾਰ ਲੈਣਗੇ ਉਹਦੇ 'ਚ ਮੈਨੂੰ ਥੋੜ੍ਹੀ ਜਿਹੀ ਕੋਈ ਬਹੁਤਾ ਭਰੋਸਾ ਉਸ ਗੱਲ ਦਾ ਵਿਸ਼ਵਾਸ ਨਹੀਂ ਬਣ ਰਿਹਾ ਕਿਉਂਕਿ ਉਹ ਪਾਰਟੀਆਂ ਅੰਦਰ ਰਹਿ ਕੇ ਕੰਮ ਕਰੀ ਜਾਣਾ ਜਿਵੇਂ ਕਾਂਗਰਸ ਕੀਤਾ ਉਹ ਗੱਲ ਅਲੱਗ ਹੁੰਦੀ ਆ। ਪਾਰਟੀ ਬਣਾਉਣੀ ਉਹ ਇੱਕ ਅਲੱਗ ਕਿਸਮ ਦੀ ਸੋਚ ਜਿਹਦੇ ਵਿੱਚ ਤੁਹਾਨੂੰ ਉਹ ਥੋੜ੍ਹਾ ਜਿਹਾ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਹੋਣਾ ਵਾਂਗੂ ਲੈ ਕੇ ਚੱਲਣਾ ਪੈਂਦਾ ਸਾਰਾ ਕੁਣਬਾ। ਮੈਂ ਨਹੀਂ ਕਹਿੰਦਾ ਕਿ ਉਹ ਸਾਰੇ ਨੈਗੇਟਿਵ ਪੋਜ਼ਿਟਿਵ 'ਚ ਨਹੀਂ ਮੈਂ ਜਾ ਰਿਹਾ, ਜੱਜਮੈਂਟ 'ਚ ਨਹੀਂ ਜਾ ਰਿਹਾ, ਪਰ ਉਹਨਾਂ ਦਾ ਇੱਕ ਤਰੀਕਾ ਸੀ ਸਾਰਿਆਂ ਨੂੰ ਇਕੱਠੇ ਰੱਖਣ ਦਾ, ਉਸ ਕਿਸਮ ਦਾ ਜਿਹੜਾ ਆਰਟ ਸਿੱਖਣਾ ਕਿ ਹਰ ਵਿਰੋਧੀ ਧਿਰ ਨੂੰ ਵੀ ਹਰ ਵਿਰੋਧਤਾ ਨੂੰ ਨਾਲ ਲੈ ਕੇ ਚੱਲਣਾ, ਉਹ ਖਹਿਰਾ ਸਾਹਿਬ ਦੇ ਐਜ਼ ਏ ਲੀਡਰ ਮੈਨੂੰ ਲੱਗਦਾ ਉਹ ਅਜੇ ਉਹਨਾਂ ਨੂੰ ਸਿੱਖਣਾ ਪਊ। ਡਿਪਲੋਮੈਟਿਕ ਰਿਲੇਸ਼ਨਸ਼ਿਪ ਨਹੀਂ ਆਉਂਦੇ ਉਹਨਾਂ ਨੂੰ, ਬਿਲਕੁਲ ਮੈਨੂੰ ਨਹੀਂ। ਇੱਕ ਵੈਸੇ ਵੀ ਆਪ ਹੀ ਫੈਸਲਾ ਕਰ ਲੈਣਾ, ਆਪ ਹੀ ਉਹਦੇ ਤੇ ਤੁਸੀਂ ਜ਼ਿਆਦਾ ਫੁੱਲ ਵੀ ਚੜਾ ਦੇਣੇ, ਆਪ ਹੀ ਐਕਸ਼ਨ ਲੈ ਲੈਣਾ। ਹੁੰਦਾ ਇਹ ਆ ਕਿ ਕੰਮ ਤੇ ਉਂਝ ਹੀ ਹੁੰਦੇ ਜਿਵੇਂ ਲੀਡਰ ਸੋਚੇ, ਪਰ ਸਾਰਿਆਂ ਦਾ ਭਰੋਸਾ ਨਾਲ ਲੈ ਕੇ ਚੱਲਣਾ ਉਹ ਬੜਾ ਜ਼ਰੂਰੀ ਹੁੰਦਾ, ਉਸ ਕਰਕੇ ਵਿਸ਼ਵਾਸ ਮਤ ਨਹੀਂ ਲੈ ਪਾਉਂਦੇ। ਠੀਕ ਹੈ, ਹਾਂਜੀ, ਇੱਕ ਲੀਡਰ ਤੇ ਜਿਹੜੇ ਫਾਲੋਅਰ ਆ ਜਿਹੜੇ ਸਾਥੀ ਉਹਨਾਂ ਵਿੱਚ ਇੱਕ ਗੈਪ ਪੈ ਜਾਂਦਾ। ਠੀਕ ਹੈ, ਤੇ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕਿਹਦੀਆਂ ਸੀਟਾਂ ਆ ਰਹੀਆਂ ਸਭ ਤੋਂ ਜ਼ਿਆਦਾ? ਪ੍ਰੋਫੈਸਰ ਸਾਹਿਬ ਇਹ ਵੀ ਦੱਸ ਦਿਓ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ। ਬਿਲਕੁਲ ਇੱਥੇ ਚਰਚਾ ਜਿਹੜੀ ਇਸ ਵੇਲੇ ਹੈਗੀ ਹੈ ਔਰ ਜਿਹੜਾ ਹੱਥ ਰੱਥ ਦੀ ਸਿਚੁਏਸ਼ਨ ਵੀ ਹੈ ਕਿ ਲੱਗਦਾ ਇਹ ਆ ਵੀ ਹੁਣ ਜਿਸ ਤਰ੍ਹਾਂ
एक अद्धी सीट भावें अकाली दल नूं इस करके चले जाए कि वो कैप्टन साहब से अकालिया विचारे समझौता हो जाए। केड़ी सीट बीबी दी जां किसी होर दी? बीबी दा ही ज्यादा कोशिश करनगे कितियों भी करन, फिरोजपुर वालों उधर उधर नूं कोशिश करन जां वो बठिंडे तो करन, इस तरह की होगी, डिपेंड करता वो फैसला कर लेंगे, इस किस्म का हो जाऊगा। अदरवाइज मेरा ख्याल है कि जे डट के कांग्रेस सारिया से लड़े तो यह भी हो सकता कि पंजाब स्वीप हो जाए। आम आदमी पार्टी बारे ख्याल? मैनू लगता देखो आम आदमी पार्टी मान वाली सीट जी तकड़ी हैगी भगवंत मान वाली, बाकी जगह से जेड़ा अपना फेस सेविंग वाली गल होगी क्योंकि एक पार्टी है तो लड़ना ही है, लड़ना चाहिए भी है, पर जे कहो कि पुरानी गल वो नहीं है। चलो बहुत बहुत धन्यवाद प्रोफेसर साहब, तुसी अपना कीमती समा सानू दिता और पंजाब दे भविख बारे तुसी चानना भी पाया और जमीनी पद्धर ते पंजाब दे विच की कुछ चल रहा उहदे बारे भी तुसी सानू जानकारी दित्ती, बहुत बहुत धन्यवाद तुहाडा। थैंक यू हरकीरे जी, थैंक यू। सो ए सीगे प्रोफेसर मनजीत सिंह, सियासी माहिर सीगे जिन्होंने अपनी गल्लां इस मंच दे उत्ते रखियां। तुसी भी अज इस मंच दे उत्ते अपनी गल्लां रख सकते हो, अपने विचार साडे नाल प्रगट कर सकते हो, कॉल कर सकते हो मैनूं हेठ लिखे नंबर दे उत्ते, मेल कर सकते हो मैनूं harkirat@justbroadcasting.com info@justbroadcasting.com ਦੇ ਉੱਤੇ। ਮਿਲਦੇ ਹਾਂ ਇੱਕ ਨਿੱਕੇ ਜਿਹੇ ਵਕਫੇ ਤੋਂ ਬਾਅਦ। ਸੋ ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਕਾਫੀ ਸਾਰੇ ਕਾਲਰ ਸਾਡੇ ਨਾਲ ਜੁੜੇ ਹੋਏ ਹਨ, ਉਹਨਾਂ ਦੇ ਵਿਚਾਰ ਹੁਣ ਆਪਾਂ ਸੁਣ ਲੈਂਦੇ ਹਾਂ ਇਸ ਮੰਚ ਦੇ ਉੱਤੇ। ਇਹ ਉਹ ਕੀ ਕੁਝ ਆਪਣੇ ਪ੍ਰਤੀਕਰਮ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ ਹਰਕੀਰ ਜੀ, ਸਤਿ ਸ਼੍ਰੀ ਅਕਾਲ। ਜਰਨੈਲ ਸਿੰਘ ਨਿਊਯਾਰਕ ਤੋਂ ਬੋਲ ਰਿਹਾ। ਹਰਕੀਰ, ਮੈਂ ਥੋੜ੍ਹਾ ਜਿਹਾ ਇੱਕ ਹਟਮਾਂ ਜੀ ਗੱਲ ਹੈਗੀ ਆ, ਜ਼ਰੂਰੀ ਬਿਲਕੁਲ ਸਾਰਿਆਂ ਵਾਸਤੇ, ਆਪਾਂ ਲੋਕਾਂ ਵਾਸਤੇ। ਜੀ ਜੀ, ਅਤੇ ਮੈਂ ਉਹ ਕਰਨੀ ਚਾਹੁੰਦਾ ਵਾਂ ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਨਾ ਪਹਿਲਾਂ ਕਾਫੀ ਮਹੀਨਿਆਂ ਸਾਲਾਂ ਤੋਂ ਹੀ ਕਾਲ ਆਉਂਦੀ ਸੀ ਇੱਕ ਕ੍ਰੈਡਿਟ ਕਾਰਡ ਬਾਰੇ, ਵੀ ਤੁਹਾਡਾ ਬੜਾ ਮਾਈਂਡ ਜ਼ੀਰੋ ਹੈਗਾ, ਬੜੀ ਐਕਸਲੈਂਟ ਹਿਸਟਰੀ ਹੈਗੀ ਹੈ। ਜੀ ਜੀ, ਅਤੇ ਉਹ ਮੈਨੂੰ ਤਾਂ ਪਤਾ ਸੀਗਾ ਕਿ ਕੋਈ ਬੰਦਾ ਜਿਹੜਾ ਹੈਗਾ ਵਾ ਪਲੱਸ ਕਰਦਾ ਪਿਆ ਗਿਆ ਅਤੇ ਪੰਜਾਬੀ ਚ ਬੋਲ ਤੂੰ, ਬੋਲ ਤਾਂ ਸਕਦਾ ਪੰਜਾਬੀ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਜਿੱਦਾਂ ਮਤਲਬ ਆਪ ਦੇਸੀ ਜੇ ਲੋਕ ਬੋਲਦੇ ਆ। ਤੇ ਉਹ ਬੰਦਾ ਦੂਜੀ ਤੋਂ ਤੀਜੀ ਵਾਰ ਮਤਲਬ ਗੱਲ ਦੇ ਵਿੱਚ ਉਹ ਪੰਜਾਬੀ ਬੋਲਣ ਲੱਗ ਪਿਆ ਸੀ, ਟੁੱਟੀ ਫੁੱਟੀ ਜੀ ਹਿੰਦੀ ਜੀ ਜਾਂ ਪੰਜਾਬੀ ਜੀ ਮਿਕਸ ਜੀ। ਤੇ ਉਹ ਆਪਾਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਥੋੜ੍ਹਾ ਜਿਹਾ ਸਤਰਕ ਰਹੋ ਜੀ, ਇਹਨਾਂ ਲੋਕਾਂ ਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ ਹੈ। ਸਪੈਮ ਕਾਲਾਂ ਤੋਂ ਬਚ ਕੇ ਰਹਿਣ, ਠੀਕ ਹੈ ਜੀ? ਹਾਂ, ਇਹ ਫਰੋਡ ਹੈਗਾ, ਇਹ ਤੋਂ ਬਚ ਕੇ ਰਹੋ ਜੀ, ਬਸ ਇੰਨੀ ਗੱਲ, ਕਿਉਂਕਿ ਸਾਰਿਆਂ ਦੇ ਲਈ ਧੰਨਵਾਦ, ਮਿਹਰਬਾਨੀ ਜਰਨੈਲ ਸਿੰਘ ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਲਈ ਰੱਖੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਸ਼ੇਰ ਗਿੱਲ ਬੋਲਦਾ ਲੋਸ ਐਂਜਲਸ ਤੋਂ। ਸਤਿ ਸ਼੍ਰੀ ਅਕਾਲ ਸ਼ੇਰ ਗਿੱਲ ਸਾਹਿਬ, ਕੀ ਹਾਲ ਆ, ਠੀਕ ਹੋ? ਹਾਂਜੀ, ਠੀਕ ਹੈ ਜੀ। ਬਾਈ ਜੀ, ਮੈਂ ਤਾਂ ਇਹ ਕਹੂੰਗਾ ਵੀ ਹੁਣ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਸਾਰੀਆਂ ਪਾਰਟੀਆਂ ਸਾਹੋ ਸਾਹੀ ਹੋਈਆਂ ਪਈਆਂ। ਕਿਵੇਂ ਦਲ ਬਦਲੀ, ਕਿਵੇਂ ਦਲ ਪਾਲੀ ਪਾਰਟੀਆਂ ਦੇ ਛੱਡਣਾ, ਜਿਹੜੀ ਚੜ੍ਹਤੀ ਹੈਗੀ ਹੈ ਕਿਸ਼ਤੀ, ਜਿਵੇਂ ਆਪਾਂ ਕਹਿੰਦੇ ਹਾਂ ਚੱਲਦੀ ਕਿਸ਼ਤੀ 'ਚ ਜਾਣਾ, ਛਾਲਾਂ ਮਾਰਨੀਆਂ, ਇਹ ਆਮ ਹੀ ਆ। ਠੀਕ ਹੈ, ਕਹੂੰਗਾ ਬਾਈ ਜੀ ਗੱਲ ਵੀ ਕਿਲੀ ਚਾਰਾ, ਜਿਹੜੀ ਮੋਗਾ ਰੈਲੀ ਹੋ ਰਹੀ ਹੈ ਨਾ, ਕਿਲੀ ਚਾਰਾ ਪਿੰਡ ਆ ਉਹ, ਸਾਡੇ ਪਿੰਡ ਦੇ ਕੋਲੇ ਹੀ ਆ, ਨੇੜੇ ਆ ਉਹ ਪਿੰਡ ਦੇ। ਅੱਛਾ, ਉੱਥੇ ਹੀ ਕਿਤੇ ਬਾਦਲ ਸਾਹਿਬ ਆਪਦਾ ਜਨਮ ਦਿਨ ਸੀ, ਆਪਦੀਆਂ ਰੈਲੀਆਂ ਕਰਦੇ, ਉਹਨੂੰ ਲੱਕੀ ਪਿੰਡ ਕਿਹਾ ਜਾਂਦਾ ਹੈ। ਅੱਛਾ ਅੱਛਾ, ਉੱਥੇ 100 ਕਿੱਲਾ ਬਾਈ ਜੀ ਇਹਨਾਂ ਨੇ ਕਣਕ ਦਾ ਵਢਾਇਆ, 100 ਕਿੱਲਾ ਵਢਾ ਕੇ 40-40 ਹਜ਼ਾਰ ਦਿੱਤਾ ਮਾਜਵਾ ਕਿਸਾਨਾਂ ਨੂੰ। ਚਲੋ ਮਾਜਵਾ ਤਾਂ ਮਿਲ ਗਿਆ, ਮੈਂ ਕਹੂੰਗਾ ਵੀ ਕਣਕ ਵਢਾਉਣ ਦੀ 100 ਕਿੱਲਾ ਕੀ ਲੋੜ ਪਈ ਸੀ? ਦੇਖੋ ਉਹਨੂੰ ਬੱਲੀਆਂ, ਕਣਕ ਹੁਣ ਪੱਕਣ ਤੇ ਆਈ, ਬੱਲੀਆਂ ਲੱਗੀਆਂ, ਕਿੰਨੀ ਉਹ ਕਣਕ ਵੱਢਦੀ, ਉੱਥੇ ਮਜ਼ਦੂਰ ਲੱਗਦੇ, ਕੰਮ ਮਿਲਦਾ, ਫਿਰ ਅਨਾਜ ਕਿਸੇ ਮੂੰਹ 'ਚ ਪੈਂਦਾ, ਤੇ ਕਿਸੇ ਇਹ ਮੰਡੀ ਦਾਣੇ 'ਤੇ ਰੱਖ ਲੈਂਦੇ ਰੈਲੀ, ਜ਼ਰੂਰੀ ਤਾਂ ਨਹੀਂ ਕਣਕ ਵਢਾ ਕੇ 100 ਕਿੱਲਾ ਰੱਖਣੀ ਆ ਬਾਈ ਜੀ, ਤੇ ਫਿਰ ਉਹ ਪੈਸਾ ਕਿੱਥੋਂ ਜਾਊਗਾ, ਸਰਕਾਰੀ ਖਜ਼ਾਨੇ 'ਚ ਨਾ ਜਾਊਗਾ? ਜੀ ਜੀ, ਤੇ ਬਾਕੀ ਜਿਹੜੀ ਪੁਲਿਸ ਨੂੰ ਵਕਤ ਪਾਇਆ ਜਾਊਗਾ, ਵੱਖਰਾ ਪਾਇਆ ਜਾਊਗਾ ਮੇਰਾ ਖਿਆਲ ਆ, ਤੇ ਸੋਏ ਤਰਾਸੀ ਕਿਉਂ ਨਹੀਂ ਵਿਹਲੇ ਥਾਂ 'ਤੇ ਰੱਖ ਲੈਂਦੇ, ਤੇ ਜੇ ਇਹੀ ਪੈਸਾ ਮਾੜਾ ਮੋਟਾ ਜਦੋਂ ਇਹਨਾਂ ਦੇ ਕਿਸਾਨ ਤਾਂ ਅੱਜ ਰੇਲਵੇ ਲਾਈਨਾਂ ਦੇ ਉੱਤੇ ਭੁੱਖ ਹੜਤਾਲ 'ਤੇ ਬੈਠੇ ਹੋਏ ਆ, ਅੱਜ ਨਰਸਾਂ ਹਸਪਤਾਲਾਂ ਤੋਂ ਜਾਂ ਛੱਤਾਂ ਤੋਂ ਛਾਲਾਂ ਮਾਰ ਰਹੀਆਂ, ਵਿਚਾਰੇ ਟੀਚਰ ਟੈਂਕੀਆਂ 'ਤੇ ਚੜੇ ਹੋਏ ਆ, ਅਤੇ ਕਿੱਦੇ ਕੀ ਦਿਖਾਉਣਾ ਸਾਬਤ ਕਰਨਾ ਚਾਹੁੰਦੇ ਆ ਇਹ, 100-100 ਕਿੱਲਾ ਕਣਕ ਦਾ ਵਧਾ ਕੇ ਤਾਂ ਰੈਲੀਆਂ ਕਰਾਉਣੀਆਂ, ਅਤੇ ਰਾਹੁਲ ਨੂੰ ਉੱਥੇ ਰੀਪ੍ਰਜੈਂਟ ਕਰਨਾ, ਅਤੇ ਉਹ ਕਿਸੇ ਇਹੋ ਜਿਹੀ ਜਗ੍ਹਾ ਵੀ ਹੋ ਸਕਦਾ ਬਾਈ ਜਿੱਥੇ ਬਿਲਕੁਲ ਨੁਕਸਾਨ ਨਾ ਹੋਵੇ।
ਉਹੀ ਗੱਲ ਹੈ, ਦੁਰਵਰਤੋਂ ਹੋ ਰਹੀ ਹੈ ਇੱਕ ਤਾਂ ਪੰਜਾਬ ਦੇ ਖਜ਼ਾਨੇ ਦੀ, ਔਰ ਦੂਜੀ ਗੱਲ ਉੱਥੇ ਜਿਹੜੀ ਕਿਸਾਨ ਕਰ ਰਿਹਾ ਕਿਸਾਨੀ ਉਹਦੀ ਜ਼ਮੀਨ ਨੂੰ ਵੀ ਨੁਕਸਾਨ ਪਹੁੰਚ ਰਿਹਾ। ਬਿਲਕੁਲ ਜੀ ਬਿਲਕੁਲ ਜੀ ਜੀ, ਮਿਹਰਬਾਨੀ ਸ਼ੇਰਗਿੱਲ ਸਾਹਿਬ, ਇਸ ਬਾਰੇ ਸਾਡਾ ਧਿਆਨ ਲਿਜਾਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਟੀਮ ਨੂੰ ਉੱਥੇ ਵੇਚ ਕੇ ਸਾਡੀ ਜਿਹੜੀ ਟੀਮ ਪੰਜਾਬ ਦੇ ਵਿੱਚ ਹੈਗੀ ਹੈ ਉਹਦਾ ਜਾਇਜ਼ਾ ਲੈ ਕੇ ਆਉਣ ਕੱਲ੍ਹ, ਤਾਂ ਕਿ ਅਗਰ ਦੁਰਵਰਤੋਂ ਹੋ ਰਹੀ ਹੈ ਕਿਸੇ ਵੀ ਚੀਜ਼ ਦੀ ਤਾਂ ਉਸਦੇ ਉੱਤੇ ਸਾਵਧਾਨੀ ਜਿਹੜੀ ਹੈ ਉਹ ਰੱਖੀ ਜਾਏ, ਔਰ ਸਰਕਾਰ ਨੂੰ ਘੁੰਮਕਰਨੀ ਨੀਂਦ ਤੋਂ ਜਗਾਇਆ ਜਾ ਸਕੇ। ਮੇਰੇ ਨਾਲ ਹੋਰ ਵੀ ਕਾਲਰ ਨੇ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜਰਪ੍ਰੀਤ ਜੀ, ਮੈਂ ਅਰੀਸ ਸਿੰਘ ਪੰਨੂ ਬੋਲਦਾ ਇੱਥੋਂ ਕੈਲੀਫੋਰਨੀਆ ਤੋਂ। ਸਤਿ ਸ਼੍ਰੀ ਅਕਾਲ ਪੰਨੂ ਸਾਹਿਬ, ਕੀ ਵਿਚਾਰ ਪਹਿਲੀ ਰੱਖਣੇ ਚਾਹੋਗੇ? ਤੁਹਾਨੂੰ ਬਹੁਤ ਬਹੁਤ ਵਧਾਈ, ਤੁਸੀਂ ਪ੍ਰੋਫੈਸਰ ਮਨਜੀਤ ਸਿੰਘ ਨੂੰ ਲਿਆਂਦਾ, ਉਹਨਾਂ ਨੇ ਬੜੇ ਤਰੀਕੇ ਨਾਲ ਸਾਰੀ ਸਿਚੁਏਸ਼ਨ ਦੱਸੀ ਅਤੇ ਨਾਲ ਤੁਹਾਨੂੰ ਵਧਾਈ ਹੈ, ਤੁਸੀਂ ਬੜੇ ਠਹਿਰੇ ਤਰੀਕੇ ਨਾਲ ਸਾਰੇ ਉਹਨਾਂ ਸਵਾਲ ਪੁੱਛੇ ਅਤੇ ਉਹਨਾਂ ਬੜੇ ਚੰਗੇ ਤਰੀਕੇ ਨਾਲ ਸਵਾਲ ਦਿੱਤੇ, ਜਵਾਬ ਦਿੱਤੇ। ਬਾਕੀ ਜਿਹੜੀ ਉੱਥੋਂ ਦੀ ਪੋਲੀਟਿਕਸ ਦੀ ਸਿਚੁਏਸ਼ਨ ਆ, ਉਹ ਡੈਮੋਕ੍ਰੇਸੀ ਨਹੀਂ, ਉਹ ਡਾਂਕਰੇਸੀ ਹੈਗੀ ਆ। ਇੱਥੇ ਵੇਖਦੇ ਲੋਕਾਂ ਦੀਆਂ ਸਟ੍ਰਾਈਕਾਂ ਹੁੰਦੀਆਂ ਅਤੇ ਕਦੀ ਕਿਸੇ ਨੂੰ ਨਾ ਕੋਈ ਇੰਟਰਸੈਪਸ਼ਨ ਹੋਈ, ਨਾ ਕਿਤੀਆਂ ਸੜਕਾਂ ਬੰਦ ਹੋਈਆਂ, ਨਾ ਕਿਸੇ ਦੇ ਹੋਰ ਪ੍ਰੋਬਲਮ ਆਈਆਂ, ਉਹ ਸਾਰੇ ਨੈਗੋਸ਼ੀਏਸ਼ਨ ਚੱਲਦੀ ਰਹਿੰਦੀ ਆ। ਅਤੇ ਪਰ ਉੱਥੇ ਡਾਂਗਾਂ ਤੋਂ ਬਗੈਰ ਹੋਰ ਕੋਈ ਮਿਲਦਾ ਹੀ ਨਹੀਂ, ਪਤਾ ਨਹੀਂ ਕਦੋਂ ਸਾਨੂੰ ਸਮਾਪਤਾ ਹੋਊ। ਸਾਰੇ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ ਅਤੇ ਪੰਨ ਦੀ ਚੜ੍ਹਦੀ ਕਲਾ ਹੋਵੇ, ਪੰਜਾਬ ਦੀ ਚੜ੍ਹਦੀ ਕਲਾ ਹੋਵੇ। ਸਤਿ ਸ਼੍ਰੀ ਅਕਾਲ ਜੀ, ਥੈਂਕ ਯੂ ਵੈਰੀ ਮੱਚ ਪੰਨੂ ਸਾਹਿਬ। ਅਤੇ ਮੈਂ ਵੇਖ ਸਕਦਾ ਕਿ ਕਾਫੀ ਸਾਰੇ ਕਾਲਰਸ ਇਸ ਟਾਈਮ ਮੈਨੂੰ ਕਾਲ ਕਰ ਰਹੇ ਹਨ, ਜੇਕਰ ਤੁਸੀਂ ਵੀ ਕਾਲ ਕਰਨਾ ਚਾਹੁੰਦੇ ਹੋ, ਇਸ ਮੰਚ ਦੇ ਉੱਤੇ ਆਪਣੇ ਵਿਚਾਰ ਰੱਖਣਾ ਚਾਹੁੰਦੇ ਹੋ ਤਾਂ ਹੇਠ ਲਿਖੇ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਨਹੀਂ ਤਾਂ ਮੈਨੂੰ ਮੇਲ ਕਰ ਸਕਦੇ ਹੋ harkirat@justbroadcasting.com, info@justbroadcasting.com ਦੇ ਉੱਤੇ। ਮਿਲਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਦੋਸਤੋ, ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ ਅੱਜ ਦਾ ਮੁੱਦਾ ਲੈ ਕੇ। ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵਿਚਾਰ ਆਪਾਂ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਆਪਣੇ ਹਰਕੀਰ ਜੀ, ਇਕਦਮ ਵਧੀਆ ਜੀ, ਚੜ੍ਹਦੀ ਕਲਾ ਜੀ, ਕੌਣ ਬੋਲ ਰਹੇ ਹੋ? ਮੁੱਦਾ ਲਿਆਂਦਾ ਜੀ, ਬੜਾ ਸੋਹਣਾ ਪਾਰਟੀਆਂ ਦਾ, ਪਰ ਆ ਜਿਹੜਾ ਮਨਜੀਤ ਸਿੰਘ ਪ੍ਰੋਫੈਸਰ ਆ, ਇਹਦਾ ਖਹਿਰੇ ਦੇ ਬਹੁਤ ਪਹਿਲਾਂ ਹੀ ਖਿਲਾਫ਼ ਸੀ, ਇਹਨੇ ਕਿੱਥੇ ਉਹਦੇ ਹੱਕ 'ਚ ਬੋਲਣਾ ਸੀ? ਜੀ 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 ਜੀ, ਇਹਨੇ ਕੋਈ ਦੱਸਣਾ ਥੋੜ੍ਹੀ ਉਹਦੇ ਬਾਰੇ ਹੈ, ਤੇ ਰੱਲੇਦਾਰ ਆ ਇੱਕ ਆਪਣੇ ਸਿੱਧੂ ਤੇ ਇੱਕ ਖਹਿਰਾ, ਦੋ ਲੀਡਰ ਆ ਸਰ ਜੀ ਜੀ ਪਾਰਟੀਆਂ ਦੇ ਵਿੱਚ। ਉਹਨਾਂ ਤੋਂ ਇਹ ਪੁੱਛਿਆ ਗਿਆ ਸੀਗਾ ਕਿ ਕਿਸ ਟਾਈਮ ਕਿੱਥੇ ਸਟੈਂਡ ਕਰ ਰਹੇ ਨੇ ਖਹਿਰਾ ਸਾਹਿਬ, ਕੀ ਉਹਨਾਂ ਦੀ ਹਿਮਾਇਤ ਕਰ ਰਿਹਾ ਪੰਜਾਬ ਦੇ ਵਿੱਚ, ਕੀ ਕੋਈ ਨਹੀਂ ਕਰ ਰਿਹਾ, ਤੋ ਇਹ ਕਹਿੰਦੇ ਅਰੇ ਉਹਨਾਂ ਦੇ ਮਗਰ ਲੱਗਦੇ ਆ ਕਿਸੇ ਤਰ੍ਹਾਂ ਇਹ ਮੋਹਰੇ ਨਾ। ਖਹਿਰੇ ਨੇ ਕੋਈ ਕੋਈ ਆਪਣੇ ਡਿਕਟੇਟਰਸ਼ਿਪ ਕਿਹੜੀ ਤਾਂ ਨਹੀਂ ਕੀਤੀ ਸੀ, ਉਹ ਤਾਂ ਇਹ ਚਾਹੁੰਦਾ ਸੀ ਵੀ ਆਪਣੇ ਹਾਈ ਕਮਾਂਡ ਜਿਹੜਾ ਦਿੱਲੀ ਦੇ ਉਹ ਨਾ ਦਖਲ ਦੇਵੇ ਸਾਡੇ ਇੱਥੇ ਪੰਜਾਬ ਦੇ ਮੁੱਦਿਆਂ, ਜੀ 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 ਜੀ, ਤੇ ਉਹਨੂੰ ਕੱਢ ਕੇ ਇੱਕਦਮ ਬਾਹਰ ਬਿਠਾਲ ਦਿੱਤਾ, ਤੇ ਇਹ ਕੋਈ ਚੰਗੀ ਗੱਲ ਸੀ? ਨਹੀਂ ਨਹੀਂ ਜੀ। ਤੇ ਤੁਹਾਨੂੰ ਕੀ ਲੱਗਦਾ, ਕੀ ਭਵਿੱਖ ਤੁਹਾਨੂੰ ਲੱਗਦਾ ਪੰਜਾਬੀ ਏਕਤਾ ਪਾਰਟੀ ਦਾ? ਪੰਜਾਬੀ ਏਕਤਾ ਦਾ ਦੇਖੋ ਜੀ, ਹੌਲੀ ਹੌਲੀ ਹੋਣੀ ਆ, ਹਲੇ ਇਹ ਤੇ ਵਿੱਚ ਨਹੀਂ, ਲੋਕ ਸਭਾ ਚ ਆਪਾਂ ਗਾਂ, ਵਿਧਾਨ ਸਭਾ ਦੀਆਂ ਇਲੈਕਸ਼ਨ ਦੇ ਵਿੱਚ ਜ਼ਰੂਰ ਉਹ ਕਾਮਯਾਬ ਹੋਊਗੇ। ਕੀ ਕਰਨਾ ਚਾਹੀਦਾ ਇਹਨਾਂ ਦਾ? ਸਪੋਰਟ ਕਰਨੀ ਚਾਹੀਦੀ ਆ ਬਾਹਰਲੇ ਜਿਹੜੇ ਹੈਗੇ ਆ, ਹਲੇ ਵੀ ਹੈਗੇ ਆਪਣੇ ਬਾਹਰਲੇ ਲੋਕ ਆ, ਉਹ ਹਲੇ ਵੀ ਉਹਦੇ ਹੱਕ ਚ ਬਹੁਤ ਆ ਜਿਹੜੇ। ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ, ਥੈਂਕ ਯੂ ਵੈਰੀ ਮੱਚ ਜੀ, ਤੁਸੀਂ ਆਪਣੇ ਵਿਚਾਰ ਰੱਖੇ ਸਾਡੇ ਨਾਲ। ਅਤੇ ਇਹ ਗੱਲ ਇੱਥੇ ਅਸੀਂ ਉਸੀ ਬਾਰੇ ਕਰ ਰਹੇ ਸੀਗੇ ਕਿ ਹੁਣ ਅਸੀਂ ਕਿਸ ਪਾਸੇ ਵੇਖਦੇ ਹਾਂ। 2017 ਦੇ ਵਿੱਚ ਕਾਂਗਰਸ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਜੇਤੂ ਬਣਾ ਕੇ ਪੰਜਾਬ ਦੇ ਲੋਕਾਂ ਨੇ ਭੇਜਿਆ, ਔਰ ਤੁਸੀਂ ਬਾਹਰ ਵੱਸਦੇ ਹੋ, NRI ਭਰਾਵਾਂ ਨੇ ਵੀ ਉਹਦੀ ਹਿਮਾਇਤ ਕੀਤੀ। 2014 ਦੇ ਵਿੱਚ ਜਦ ਅਸੀਂ ਵਾਪਸ ਲੋਕ ਸਭਾ ਚੋਣਾਂ ਦੇ ਵਿੱਚ ਚਲੇ ਜਾਈਏ ਤਾਂ ਆਮ ਆਦਮੀ ਪਾਰਟੀ ਨੂੰ ਹਿਮਾਇਤ ਕੀਤੀ ਗਈ, ਔਰ ਉਹਨਾਂ ਦੇ 4 ਨੁਮਾਇੰਦੇ ਚੁਣ ਕੇ ਪਾਰਲੀਮੈਂਟ ਦੇ ਵਿੱਚ ਗਏ। ਲੇਕਿਨ ਹੁਣ 2019 ਦੀਆਂ ਲੋਕ ਸਭਾ ਚੋਣਾਂ ਬੇਹੱਦ ਖਾਸ ਹੋਣ ਵਾਲੀਆਂ, ਨਜ਼ਰਾਂ ਸਾਰੇ ਦੀਆਂ ਸਾਰੀ ਇਸ ਟਾਈਮ ਬਿਲਕੁਲ ਚੋਣਾਂ ਦੇ ਉੱਤੇ ਲੱਗੀਆਂ ਹੋਈਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੋ ਕਿ ਮੰਨਿਆ ਜਾ ਰਿਹਾ ਬਹੁਤ ਬੈਕਫੁੱਟ 'ਤੇ ਆ ਚੁੱਕੀ ਹੈ, ਇੱਕ ਸੀਟ ਸਿਰਫ ਆਪਣੀ ਜਿੱਤ ਕੇ ਸਾਹਮਣੇ ਆ ਸਕਦੀ ਹੈ, ਉਹ ਵੀ ਬੀਬੀ ਹਰਸਿਮਰਤ ਕੌਰ ਬਾਦਲ ਦੀ। ਲੇਕਿਨ ਹੁਣ ਇਹ ਵੀ ਨਜ਼ਰ ਆ ਰਿਹਾ ਕਿ ਉਹ ਚੋਣ ਕਿਹੜੇ ਪਾਰਲੀਮੈਂਟ ਸੀਟ ਤੋਂ ਲੜਨਗੇ, ਲੇਕਿਨ ਹਜੇ ਇਹ ਵੀ ਤਸਵੀਰ ਸਾਫ਼ ਨਹੀਂ ਹੋ ਪਾਈ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜੇ ਹੋਰ ਕੈਂਡੀਡੇਟ ਚੁਣੇ ਜਾਣਗੇ ਉਹ ਕੌਣ ਕੌਣ ਹੋਣਗੇ, ਕਿਉਂਕਿ ਜਿਹੜੇ ਇਹਨਾਂ ਦੇ ਮੇਨ ਕੈਂਡੀਡੇਟ ਹਨ ਔਰ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਤੋਂ ਜ਼ਿਆਦਾ ਤਾਂ ਉਹ ਅਸਤੀਫਾ ਦੇ ਚੁੱਕੇ ਹਨ। ਚੰਦੂ ਮਾਜਰਾ ਸਾਹਿਬ ਜਿਨ੍ਹਾਂ ਨੂੰ ਬਤੌਰ
ਬੈਸਟ ਪਾਰਲੀਮੈਂਟ ਦਾ ਅਵਾਰਡ ਦਿੱਤਾ ਗਿਆ, ਪਾਰਲੀਮੈਂਟਰੀ ਦਾ ਅਵਾਰਡ ਦਿੱਤਾ ਗਿਆ, ਉਹ ਕਿੱਥੋਂ ਚੋਣ ਲੜਨਗੇ? ਇਹ ਵੀ ਅਜੇ ਤਸਵੀਰ ਸਾਫ ਨਹੀਂ ਹੋ ਪਾਈ ਹੈ। ਹੁਣ ਬੱਚੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੇ ਦੋ ਰੂਠੇ ਹੋਏ ਜਿਹੜੇ ਕੈਂਡੀਡੇਟ ਹਨ ਉਹ ਪਹਿਲਾਂ ਹੀ ਪਾਰਟੀ ਤੋਂ ਬਾਹਰ ਹੋ ਚੁੱਕੇ ਹਨ, ਜਿਹਦੇ ਵਿੱਚ ਧਰਮਵੀਰ ਗਾਂਧੀ, ਹਰਿੰਦਰ ਸਿੰਘ ਖਾਲਸਾ ਹੋ ਰਹੀ, ਅਤੇ ਹੁਣ ਬੱਚੇ ਭਗਵੰਤ ਮਾਨ, ਅਤੇ ਹੁਣ ਜਿਹੜੇ ਕਾਂਗਰਸ ਦੇ ਨੇ, ਕਾਂਗਰਸ ਦੇ ਪਾਰਲੀਮੈਂਟ ਦੇ ਵਿੱਚ ਕੌਣ ਕੌਣ ਜਾਣਗੇ, ਕਿਹਨਾਂ ਕਿਹਨਾਂ ਨੂੰ ਟਿਕਟ ਮਿਲੇਗੀ? ਇਹ ਰਾਹੁਲ ਗਾਂਧੀ ਦੀ ਰੈਲੀ 7 ਤਰੀਕ ਨੂੰ ਹੋਣ ਜਾ ਰਹੀ ਹੈ ਮੋਗਾ ਦੇ ਵਿੱਚ, ਉਸ ਤੋਂ ਬਾਅਦ ਤਸਵੀਰ ਸਾਫ਼ ਹੋ ਪਾਏਗੀ। ਲੇਕਿਨ ਲੋਕ ਸਭਾ ਚੋਣਾਂ ਦਾ ਠੀਕ ਹੈ, ਜਿਹਦਾ ਹਰ ਪਾਸੇ ਹਰ ਗਲਿਆਰਿਆਂ ਦੇ ਵਿੱਚ ਜਿਹਦੀ ਗੂੰਜ ਹੋ ਰਹੀ ਹੈ, ਲੇਕਿਨ ਪੰਜਾਬ ਦੇ ਮੁੱਦਿਆਂ ਦੇ ਕੀ ਕੌਣ ਦੇਖ ਰਿਹਾ? ਪੰਜਾਬ ਦੇ ਮੁੱਦਿਆਂ ਦਾ ਨਿਪਟਾਰਾ ਕਦ ਹੋਏਗਾ? ਇਹ ਵੱਡੇ ਸਵਾਲ ਬਣੇ ਹੋਏ ਹਨ। ਕਿਸਾਨ ਨੂੰ ਕੌਣ ਵੇਖ ਰਿਹਾ, ਔਰ ਕਿਸਾਨੀ ਕਿਸ ਤਰੀਕੇ ਨਾਲ ਅੱਗੇ ਵੱਧ ਪਾਏਗੀ, ਇਹਨੂੰ ਕੌਣ ਵੇਖ ਰਿਹਾ? ਇਹ ਵੀ ਗੰਭੀਰ ਵਿਸ਼ਾ ਬਣਿਆ ਹੋਇਆ। ਕਰਾਂਗੇ ਇਸ ਉੱਤੇ ਵਿਚਾਰ ਵਟਾਂਦਰਾ ਇਸ ਬ੍ਰੇਕ ਤੋਂ ਉਸ ਪਾਰ। ਦੋਸਤੋ ਮੁੜ ਹਾਜ਼ਰ ਹਾਂ ਤੁਹਾਡੀ ਖਿਦਮਤ ਦੇ ਵਿੱਚ, ਕਾਲਰ ਸਾਡੇ ਨਾਲ ਜੁੜੇ ਹੋਏ, ਉਹਨਾਂ ਦਾ ਵਿਚਾਰ ਆਪਾਂ ਲੈ ਲਈਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ ਦਰਸ਼ਨ ਬੋਲਦਾ ਜੀ, ਮੈਂ ਲੋਸ ਐਂਜਲਸ ਤੋਂ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦਰਸ਼ਨ ਸਿੰਘ ਜੀ, ਕੀ ਵਿਚਾਰ ਸਾਂਝੇ ਕਰਨਾ ਚਾਹੋਗੇ? ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੀ ਬਦਕਿਸਮਤੀ ਹੈ, ਅਕਾਲੀਆਂ ਚੋਂ ਨਿਕਲੇ ਕਾਂਗਰਸ ਫਸ ਗਏ। ਹੁਣ ਕਾਂਗਰਸੀਆਂ ਨੇ ਜਿਹੜੀ ਕਿਲੀ ਚਾਲਾ ਕੋਲੇ ਰੈਲੀ ਕਰਨੀ ਨਾ 7 ਤਰੀਕ ਨੂੰ, ਜਿਹੜੀ ਹੁਣੇ ਤੁਸੀਂ ਦੱਸ ਕੇ ਹਟੇ ਹੋ ਜੀ, ਉਹ ਜਿਹੜੀ 100 ਏਕੜ ਜ਼ਮੀਨ ਚੱਲੀ, ਦੇਖ ਲਓ ਤੁਸੀਂ ਉਹਦਾ ਸੱਤਿਆਨਾਸ ਕਰਤਾ, ਚਾਹੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਹੋਵੇ ਚਾਹੇ ਨਾ, ਪਰ ਮਤਲਬ ਹੈ ਤਾਂ ਪੰਜਾਬ ਦੇ ਜਿਹੜੇ ਪੈਸੇ ਸਰਕਾਰ ਦੇ ਗਏ ਆ ਨਾ, ਤੇ ਪੋਲੀਟੀਕਲ ਰੈਲੀ ਉਹਨਾਂ ਦੀ ਆਪਣੀ ਹੈ। ਤੇ ਹੁਣ ਦੇਖੋ ਅਕਾਲੀਆਂ ਕੋਲੋਂ ਨਿਕਲਿਆ ਤਾਂ ਇੱਥੇ ਕਾਂਗਰਸ ਕੋਲ ਫਸ ਗਿਆ, ਹੁਣ ਆਮ ਆਦਮੀ ਪਾਰਟੀ ਆਈ ਸੀਗੀ, ਚਲੋ ਦੇਖਦੇ ਹਾਂ ਹੁਣ ਕਿਤੇ ਕਿੰਨਾ ਕੁ ਬਣਦਾ। ਪਰ ਮਤਲਬ ਬਦਕਿਸਮਤੀ ਹੈ ਸਾਡੇ ਲੋਕਾਂ ਦੀ, ਸਮਝ ਨੀ, ਮੈਂ ਸਮਝ ਨੂੰ ਪਤਾ ਨੀ ਫਰਕ ਹੈ, ਪਤਾ ਨੀ ਕੀ ਗੱਲ ਹੈ, ਰੱਬ ਜਾਣੇ। ਕਹਿੰਦੀ ਇਹ ਹੋਣਾ ਨੀ ਚਾਹੀਦਾ, ਉਹ ਆਪਣੀ ਪਾਰਟੀ ਦੇ ਤੌਰ ਤੇ ਪੈਸੇ ਖਰਚਣ, ਕੋਈ ਡਰ ਨੀ, ਕੋਈ ਪ੍ਰੋਬਲਮ ਨੀ ਕਿਸੇ ਨੂੰ। ਪਰ ਜਦੋਂ ਸਰਕਾਰ ਦੇ ਪੈਸੇ ਖਰਚਦੇ ਆ, ਜਿਹੜੇ ਟੈਕਸ ਪੇਅਰ ਦੀ ਮਨੀ ਹੈ ਉਹਨੂੰ ਖਰਚ ਕੇ, ਉਹ ਲੋਕਾਂ ਦੇ ਪੈਸੇ ਤੋਂ, ਦੇਖੋ ਨਰਸਾਂ ਮਰ ਰਹੀਆਂ, ਉਹਨਾਂ ਦੋ ਕੁੜੀਆਂ ਨੇ ਨਰਸਾਂ ਨੇ ਛਾਲ ਮਾਰੀ ਆ ਉੱਪਰੋਂ ਛੱਤ ਦੇ ਉੱਤੋਂ, ਹੈ ਤੇ ਟੀਚਰ ਬੈਠੇ ਆ ਤੇ ਧਰਨੇ ਦੇ ਉੱਤੇ ਬੈਠੇ ਆ। ਹੁਣ ਦੇਖੋ ਇਹੋ ਜਿਹਾ ਕੁਛ ਹੋਇਆ ਹੋਇਆ, ਔਰ ਜਿਹੜੇ ਬਾਦਲਾਂ ਨਾਲ ਇਹ ਰਲੇ ਹੋਏ ਆ, ਇਹ ਇਹ ਬਿਲਕੁਲ ਸੱਚੀ ਗੱਲ ਹੈ ਕਿ ਮਨਜੀਤ ਸਿੰਘ ਨੇ ਤਾਂ ਨਹੀਂ ਕਿਹਾ, ਕਿਉਂਕਿ ਉਹ ਉਹਦਾ ਆਪਣਾ ਸਟੈਂਡ ਕਹਿ ਸਕਦੇ ਆ, ਪਰ ਮਤਲਬ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਤੇ ਕੈਪਟਨ ਸਾਹਿਬ ਦੀ ਪੂਰੀ ਸੰਧੀ ਹੋਈ ਹੋਈ ਹੈ, ਕਿਉਂਕਿ ਕੈਪਟਨ ਸਾਹਿਬ ਉਹਨਾਂ ਦੇ ਕੇਸ ਵਾਪਸ ਲੈ ਕੇ ਗਏ ਆ ਜਦੋਂ ਜਾਣ ਲੱਗੇ ਆ, ਤੇ ਹੁਣ ਉਹ ਉਹਨਾਂ ਦੇ ਖਿਲਾਫ਼ ਕੋਈ ਕਾਰਵਾਈ ਨੀ ਕਰਦੇ। ਕਿੰਨੀ ਠੰਡੇ ਵਾਸਤੇ ਚ ਪਾਇਆ ਇਹਨਾਂ, ਬਰਗਾੜੀ ਦਾ ਮੋਰਚੇ ਦੀ ਗੱਲ ਕਰ ਲਓ, ਉੱਥੇ ਦੇ ਕਤਲਾਂ ਦੀ ਗੱਲ ਕਰ ਲਓ, ਜਾਣੀ ਜੋ ਵੀ ਮਰਜ਼ੀ ਗੱਲ ਕਰ ਲਓ, ਤੇ ਹੁਣ ਵੀ ਇਹ ਇਕੱਠੇ ਹੈਗੇ ਆ। ਤੇ ਇਸ ਕਰਕੇ ਜਿੰਨੇ ਜਿੰਨੇ ਇਹਨਾਂ ਦੇ ਵਰਕਰ ਆ, ਕਾਂਗਰਸੀਆਂ ਦੇ ਵਰਕਰ, ਉਹ ਪਿੱਟੀ ਜਾਂਦੇ ਆ ਵਿਚਾਰੇ, ਠੀਕ ਹੈ ਨਾ, ਆਪਾਂ ਵੀ ਪਿੱਟੀ ਜਾਂਦੇ ਆ, ਭਾਈ ਇਹ ਖਰਚਾ ਹੋ ਗਿਆ, ਆਮ ਲੋਕ ਭੁੱਖੇ ਮਰ ਰਹੇ ਆ, ਬੁਰੀ ਹਾਲਤ ਹੈ, ਹਰ ਰੋਜ਼ ਕਿਸਾਨ ਖੁਦਕੁਸ਼ੀਆਂ ਕਰਦੇ ਆ ਹਰ ਰੋਜ਼। ਬਸ ਮੈਂ ਇਹੀ ਕਹਿਣਾ ਸੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ। ਧੰਨਵਾਦ ਦਰਸ਼ਨ ਸਿੰਘ ਜੀ, ਤੇ ਵੱਖ ਵੱਖ ਕਾਲਰਾਂ ਦੇ ਆਪਣੇ ਆਪਣੇ ਉਹਨਾਂ ਨੇ ਪ੍ਰਤੀਕਰਮ ਸਾਡੇ ਨਾਲ ਰੱਖੇ। ਜੇਕਰ ਤੁਸੀਂ ਵੀ ਕੁਝ ਬਿਆਨ ਕਰਨਾ ਚਾਹੁੰਦੇ ਹੋ, ਮੈਨੂੰ ਲਿਖ ਸਕਦੇ ਹੋ info@justbroadcasting.com, harkeerat@justbroadcasting.com ਦੇ ਉੱਤੇ, ਅਤੇ ਕੋਸ਼ਿਸ਼ ਹੋਏਗੀ ਕਿ ਅਸੀਂ ਇਸ ਮੰਚ ਦੇ ਉੱਤੇ ਉਹਨਾਂ ਸਾਰੇ ਅਪਡੇਟਸ ਨੂੰ ਲੈ ਕੇ ਆਈਏ, ਔਰ ਕੀ ਕੁਝ ਵਾਪਰੇਗਾ ਔਰ ਕੀ ਕੁਝ ਵਾਪਰ ਚੁੱਕਿਆ ਔਰ ਉਹਦੇ ਉੱਤੇ ਕੀ ਕੁਝ ਅੱਜ ਹੋਇਆ, ਉਹ ਅਸੀਂ ਇਸ ਮੰਚ ਦੇ ਉੱਤੇ ਜ਼ਰੂਰ ਲੈ ਕੇ ਆਵਾਂਗੇ। ਕੱਲ੍ਹ ਤੁਹਾਨੂੰ ਇਸੇ ਟਾਈਮ ਮਿਲਾਂਗੇ, ਇਸੀ ਮੰਚ ਦੇ ਉੱਤੇ ਮਿਲਾਂਗੇ ਇੱਕ ਨਵੇਂ ਮੁੱਦੇ ਦੇ ਨਾਲ, ਕਿਉਂਕਿ ਇਹੀ ਤਾਂ ਹੈ ਅੱਜ ਦਾ ਮੁੱਦਾ। ਮੈਂ ਸੀਗਾ ਹਰਕੀਰਤ ਸਿੰਘ ਆਲੂਵਾਲੀਆ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।